दोस्तों जलंधर दूरदर्शन के वेड़े तुहाडा स्वागत है। प्रोग्राम रूबरू लैके अज असी हाजिर हैं। इस प्रोग्राम दे विच असी साडे समाज दीआं उन्हां प्रमुख शख्सियतां दे नाल तुहाडा रूबरू कराउणे आ जिन्हां ने समाज दे किसी ना किसी खेत्र दे विच बहुत वड्डा योगदान पाया हुंदा। अज मैनूं इस गल दी खुशी है कि अज दे इस रूबरू प्रोग्राम दे विच असी डॉक्टर बलदेव सिंह ढिल्लों उन्हां दे नाल रूबरू करन जा रहे हैं, जिहड़े कि पंजाब खेतीबाड़ी यूनिवर्सिटी लुधियाना दे वाइस चांसलर ने। खेतीबाड़ी खोज दे खेत्र दे विच विश्व दे नक्शे दे उपर जिन्हां विज्ञानियों का खेतीबाड़ी विज्ञानियों का नाँ उभरिया उन्हां नावां दे विच डॉक्टर बलदेव सिंह ढिल्लों का नाँ बड़े गूढ़े अखरां दे विच उभरिया, क्योंकि डॉक्टर बलदेव सिंह ढिल्लों ने मक्की दे खेत्र दे विच मक्की दी काश्त दे विच जिहड़ी खोज कीती आ उहनूं अंतरराष्ट्रीय पद्धर ते मानता मिली आ। और रूबरू कराउण दे विच मैनूं इस गल दा वी माण महसूस हो रिहा कि डॉक्टर बलदेव सिंह ढिल्लों तरन तारण जिले के पिंड दबुरजी के सरकारी स्कूल के विचों पढ़ के परिवार दीआं तंगीआं त्रुटियां दे विचों उठ के अज उस मुकाम ते पहुंचे आ जिहड़ा किसी विज्ञानी दे लई किसी सरकारी योधे दे लई बहुत उच्चा ते सुच्चा मान सन्मान हुंदा। पंजाब खेतीबाड़ी यूनिवर्सिटी चों ही पढ़ के उस यूनिवर्सिटी का वाइस चांसलर लगना यह माण वाली गल है। बेशक पंजाब खेतीबाड़ी यूनिवर्सिटी लुधियाणा का शुरू तो माहौल है जिहड़ा वह कम वाला रहा, कम सभ्याचार वाला रहा, पर उस कम सभ्याचार नूं अपनी स्पीड दे नाल विलक्षण ढंग नाल तोरन दे लई डॉक्टर बलदेव सिंह ढिल्लों मान सन्मान दे हकदार ने। उन्होंने अपनी स्पीड दे नाल इस तरह इस कम नूं तोरिया कि अज सिर्फ पंजाब खेतीबाड़ी यूनिवर्सिटी दे विच ही नहीं बल्कि समुचे पंजाब दे विच या देश दे खेतीबाड़ी संस्थावां दे विच इस तरह गल हुंदी है कि डॉक्टर बलदेव सिंह ढिल्लों दे उपर सख्त मेहनत करन वाले एक व्यक्ति की कलगी जिहड़ी उह सज गई आ। अज डॉक्टर ढिल्लों तुहाडे सब दे रूबरू है, वह अपने मन दीआं गल्लां वी करनगे, उस बलदेव सिंह की गल भी करनगे जिहड़ा प्राइमरी स्कूल चों पढ़ के किवें अमृतसर दे विच पढ़न आए, किवें खेतीबाड़ी का विशा रख्या, परिवारक जिंदगी उन्हां दी किस तरह की आ, असीं उह जाणांगे, नाल दी नाल तुहाडे सवालां दे जवाब देंगे। इस तों पहलां कि अगली गल करिए, जलंधर दूरदर्शन वल्लों डॉक्टर बलदेव सिंह ढिल्लों नूं मैं जी आया आखता होया दस दिया कि असीं तुहाडियां कुछ यादां तुहाडियां प्राप्तियां नूं कैमरे दे विच बंद कीता। सब तों पहलां असीं उह तुहाडे ते दर्शकां दे रूबरू कर रहे हां। ਡਾਕਟਰ ਬਲਦੇਵ ਸਿੰਘ ਢਿੱਲੋਂ ਖੇਤੀ ਖੋਜ ਨਾਲ ਜੁੜਿਆ ਹੋਇਆ ਅਜਿਹਾ ਨਾਮ ਹੈ ਜਿਸ ਨੇ ਪੰਜਾਬ ਦੀਆਂ ਖੇਤੀ ਲੋੜਾਂ ਨੂੰ ਬਰੀਕੀ ਨਾਲ ਸਮਝਦਿਆਂ ਹੋਇਆਂ ਵੱਖ ਵੱਖ ਫਸਲਾਂ ਦੀ ਕਾਸ਼ਤ ਨੂੰ ਹੋਰ ਮਿਆਰੀ ਬਣਾਉਣ ਲਈ ਮਹੱਤਵਪੂਰਨ ਯੋਗਦਾਨ ਪਾਇਆ ਹੈ। ਮੱਕੀ ਦੀਆਂ ਵੱਖ ਵੱਖ ਕਿਸਮਾਂ ਦੇ ਬੀਜ ਤਿਆਰ ਕਰਨ ਵਿੱਚ ਉਹਨਾਂ ਦੇ ਅਦੁੱਤੀ ਯੋਗਦਾਨ ਤੋਂ ਇਲਾਵਾ ਕੇਲੇ ਕਿੰਨੂ ਅਤੇ ਅੰਗੂਰਾਂ ਦੀਆਂ ਨਵੀਆਂ ਕਿਸਮਾਂ ਵਿਕਸਿਤ ਕਰਨ ਵਿੱਚ ਵੀ ਉਹਨਾਂ ਦਾ ਯੋਗਦਾਨ ਸ਼ਲਾਘਾਯੋਗ ਹੈ। 27 ਜੂਨ 1947 ਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਦੋਬਰਜੀ ਵਿੱਚ ਪੈਦਾ ਹੋਏ ਡਾਕਟਰ ਢਿੱਲੋਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ VSC ਐਗਰੀਕਲਚਰ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ MSc ਕੀਤੀ ਅਤੇ IARI ਨਵੀਂ ਦਿੱਲੀ ਤੋਂ ਡਾਕਟਰੇਟ ਕਰਕੇ ਖੇਤੀਬਾੜੀ ਨਾਲ ਸੰਬੰਧਿਤ ਖੋਜਾਂ ਦੀ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੀ ਪਤਨੀ ਡਾਕਟਰ ਪਰਮਜੀਤ ਕੌਰ ਢਿੱਲੋਂ, ਉਹਨਾਂ ਦਾ ਬੇਟਾ ਹਰਮਨਵੀਰ ਸਿੰਘ ਢਿੱਲੋਂ ਅਤੇ ਉਹਨਾਂ ਦੀ ਬੇਟੀ ਹਰਮਨਜੋਤ ਕੌਰ ਲਿੱਦੜ ਹਨ, ਜਿਹੜੇ ਕਿ ਇਸ ਵੇਲੇ ਆਸਟ੍ਰੇਲੀਆ ਵਿੱਚ ਰਹਿੰਦੇ ਹਨ। ਵਾਈਸ ਚਾਂਸਲਰ ਦੇ ਅਹੁਦੇ ਤੱਕ ਪਹੁੰਚਣ ਤੋਂ ਪਹਿਲਾਂ ਉਹ PAU ਲੁਧਿਆਣਾ ਵਿੱਚ ਡਾਇਰੈਕਟਰ ਰਿਸਰਚ, ਡਾਇਰੈਕਟਰ ਸੀਡਸ, ਡਾਇਰੈਕਟਰ ਨੈਸ਼ਨਲ ਬਿਊਰੋ ਆਫ ਪਲਾਂਟ ਜੈਨੈਟਿਕਸ ਰਿਸੋਰਸਿਸ ਅਤੇ ADG ਨੈਸ਼ਨਲ ਬਿਊਰੋ ਆਫ ਪਲਾਂਟ ਜੈਨੈਟਿਕਸ ਰਿਸੋਰਸਿਸ ਆਦਿ ਅਹੁਦਿਆਂ ਉੱਤੇ ਸੇਵਾ ਨਿਭਾਉਂਦੇ ਰਹੇ ਹਨ। ਉਹਨਾਂ ਨੇ ਜਰਮਨ ਅਤੇ ਮੈਕਸੀਕੋ ਦੀਆਂ ਵੱਖ ਵੱਖ ਖੇਤੀ ਖੋਜ ਸੰਸਥਾਵਾਂ ਵਿੱਚ ਵੀ ਕਈ ਵਡਮੁੱਲੇ ਕਾਰਜ ਕੀਤੇ, ਜਿਨ੍ਹਾਂ ਵਿੱਚ ਕਣਕ ਦੀਆਂ ਵਿਕਸਿਤ ਫਸਲਾਂ ਦੇ ਬੀਜ ਤਿਆਰ ਕਰਨਾ ਵੀ ਸ਼ਾਮਲ ਹੈ। ਡਾਕਟਰ ਢਿੱਲੋਂ ਨੂੰ ਇਹਨਾਂ ਕਾਰਜਾਂ ਲਈ ਦੇਸ਼ ਵਿਦੇਸ਼ ਦੀਆਂ ਸੰਸਥਾਵਾਂ ਅਤੇ ਯੂਨੀਵਰਸਿਟੀਆਂ ਵੱਲੋਂ ਵਿਸ਼ੇਸ਼ ਸਨਮਾਨ ਵੀ ਦਿੱਤੇ ਗਏ ਅਤੇ ਫੈਲੋਸ਼ਿਪਸ ਵੀ ਪ੍ਰਦਾਨ ਕੀਤੀਆਂ ਗਈਆਂ।
ਵੱਖ-ਵੱਖ ਦੇਸ਼ਾਂ ਵਿੱਚ ਹੋਣ ਵਾਲੇ ਅੰਤਰਰਾਸ਼ਟਰੀ ਸੈਮੀਨਾਰਾਂ ਵਿੱਚ ਆਪਣੇ ਖੋਜ ਨਿਬੰਧਾਂ ਨੂੰ ਪੇਸ਼ ਕਰਕੇ ਅਤੇ ਦੁਨੀਆ ਭਰ ਦੇ ਖੇਤੀ ਮੈਗਜ਼ੀਨਾਂ ਅਤੇ ਹੋਰ ਪੱਤਰਿਕਾਵਾਂ ਵਿੱਚ ਆਪਣੇ ਸ਼ੋਧ ਪ੍ਰਬੰਧਾਂ ਨੂੰ ਪ੍ਰਕਾਸ਼ਿਤ ਕਰਵਾ ਕੇ ਡਾਕਟਰ ਢਿੱਲੋਂ ਨੇ ਖੇਤੀ ਖੋਜਾਂ ਵਿੱਚ ਆਪਣਾ ਸਰਵਵਿਆਪੀ ਯੋਗਦਾਨ ਪਾਇਆ ਹੈ। ਖੇਤੀ ਖੋਜਾਂ ਨੂੰ ਸਮੇਂ ਦੀਆਂ ਲੋੜਾਂ ਅਨੁਸਾਰ ਢਾਲ ਕੇ ਅਤੇ ਕੁਦਰਤੀ ਸੋਮਿਆਂ ਦੀ ਵੱਧ ਤੋਂ ਵੱਧ ਵਰਤੋਂ ਕਰਕੇ ਖੇਤੀ ਨੂੰ ਚੰਗੇਰੀ ਬਣਾਉਣ ਦੇ ਨਾਲ ਨਾਲ ਲਾਹੇਬੰਦੀ ਬਣਾਉਣ ਦੇ ਕਾਰਜਾਂ ਵਿੱਚ ਵੀ ਡਾਕਟਰ ਢਿੱਲੋਂ ਦੀ ਭੂਮਿਕਾ ਬੇਹੱਦ ਮੁੱਲਵਾਨ ਹੈ। ਉਹਨਾਂ ਦੇ ਅਜਿਹੇ ਯੋਗਦਾਨ ਕਰਕੇ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਪਿਛਲੇ ਸਾਲਾਂ ਤੋਂ ਖੇਤੀ ਖੋਜਾਂ ਵਿੱਚ ਨਵੀਆਂ ਤਕਨੀਕਾਂ ਰਾਹੀਂ ਨਵੀਆਂ ਪੈੜਾਂ ਪਾਉਣ ਵਿੱਚ ਕਾਮਯਾਬ ਹੋ ਸਕੀ ਹੈ ਅਤੇ ਦਿਨ ਬ ਦਿਨ ਅੱਗੇ ਵੱਧ ਰਹੀ ਹੈ। ਅੱਜ ਦੂਰਦਰਸ਼ਨ ਕੇਂਦਰ ਜਲੰਧਰ ਡਾਕਟਰ ਬਲਦੇਵ ਸਿੰਘ ਢਿੱਲੋਂ ਨੂੰ ਆਪਣੇ ਪ੍ਰੋਗਰਾਮ ਰੂਬਰੂ ਰਾਹੀਂ ਦਰਸ਼ਕਾਂ ਸਾਹਮਣੇ ਪੇਸ਼ ਕਰਕੇ ਮਾਣ ਮਹਿਸੂਸ ਕਰ ਰਿਹਾ ਹੈ। ਸੋ ਡਾਕਟਰ ਸਾਹਿਬ, ਦੂਰਦਰਸ਼ਨ ਜਲੰਧਰ ਵੱਲੋਂ ਤੁਹਾਡਾ ਸਵਾਗਤ ਹੈ। ਬਹੁਤ ਸਾਰੇ ਸਵਾਲ ਤੁਹਾਨੂੰ ਕਰਨੇ ਆ। ਹੁਣ ਤੱਕ ਤਾਂ ਤੁਸੀਂ ਸਵਾਲ ਬਹੁਤ ਕੀਤੇ ਆ ਬਹੁਤ ਸਾਰੀਆਂ ਇੰਟਰਵਿਊਆਂ ਦੇ ਵਿੱਚ। ਅੱਜ ਸਾਡੇ ਵਿਦਿਆਰਥੀ ਤੁਹਾਡੇ ਸਾਹਮਣੇ ਆ ਜਿਨ੍ਹਾਂ ਨੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਪੁੱਛਣੀਆਂ, ਲੇਕਿਨ ਇਸ ਤੋਂ ਪਹਿਲਾਂ ਕਿ ਅਸੀਂ ਸਵਾਲ ਜਵਾਬ ਦਾ ਸਿਲਸਿਲਾ ਸ਼ੁਰੂ ਕਰੀਏ, ਮੈਂ ਡਾਕਟਰ ਓਮ ਗੌਰੀ ਦੱਤ ਸ਼ਰਮਾ, ਜਿਹੜੇ ਖੁਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਹੋਣਹਾਰ ਵਿਦਿਆਰਥੀ ਰਹੇ ਨੇ ਔਰ ਇਸ ਵੇਲੇ ਡਿਪਟੀ ਡਾਇਰੈਕਟਰ ਜਨਰਲ ਨੇ ਦੂਰਦਰਸ਼ਨ ਦੇ, ਉਹ ਇਸ ਵਿਹੜੇ ਦੇ ਵਿੱਚ ਡਾਕਟਰ ਢਿੱਲੋਂ ਦਾ ਸਵਾਗਤ ਕਰਨਗੇ, ਸਨਮਾਨ ਕਰਨਗੇ ਸਾਡੇ ਸਾਰਿਆਂ ਵੱਲੋਂ। ਇਹ ਬਹੁਤ ਸੁਭਾਗਾ ਮੌਕਾ ਹੁੰਦਾ ਜਦੋਂ ਇੱਕ ਇੰਸਟੀਟਿਊਸ਼ਨ ਦਾ ਵਿਦਿਆਰਥੀ ਰਿਹਾ ਹੋਵੇ ਔਰ ਉਸੇ ਇੰਸਟੀਟਿਊਸ਼ਨ ਦੇ ਮੁਖੀ ਨੂੰ ਆਪਣੇ ਅਦਾਰੇ ਦੇ ਵਿੱਚ ਹਾਰਦਿਕ ਸਵਾਗਤ ਕਰਦੇ ਹੋਏ ਗੋਡੇ ਹੱਥ ਲਾ ਕੇ ਡਾਕਟਰ ਸਾਹਿਬ, ਔਰ ਮੈਂ ਚਾਹਾਂਗਾ ਡਾਕਟਰ ਸਾਹਿਬ ਡਾਇਸ 'ਤੇ ਆ ਜਾਓ, ਤੁਹਾਡੇ ਕੋਲੋਂ ਅਸੀਂ ਸਵਾਗਤ ਕਰਵਾਈਏ ਡਾਕਟਰ ਢਿੱਲੋਂ ਹੋਰਾਂ ਦਾ, ਅਤੇ ਉਸ ਤੋਂ ਬਾਅਦ ਅਸੀਂ ਸਵਾਲਾਂ ਜਵਾਬਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਡਾਕਟਰ ਸਾਹਿਬ ਬੈਠੋ। ਦੇਸ਼ ਵਿਦੇਸ਼ 'ਚ ਇਸ ਪ੍ਰੋਗਰਾਮ ਦਾ ਆਨੰਦ ਲੈ ਰਹੇ ਸਾਡੇ ਸਾਰੇ DD ਪੰਜਾਬੀ ਦੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਡਾਕਟਰ ਬਲਦੇਵ ਸਿੰਘ ਢਿੱਲੋਂ ਜੀ ਦਾ ਦੂਰਦਰਸ਼ਨ ਦੇ ਰੂਬਰੂ ਪ੍ਰੋਗਰਾਮ ਦੇ ਵਿੱਚ ਤਹਿ ਦਿਲੋਂ ਸਵਾਗਤ ਹੈ। ਮੇਰੇ ਲਈ ਇੱਕ ਬਹੁਤ ਹੀ ਸ਼ੁਭ ਮੌਕਾ ਹੈ, ਇੱਕ ਵਿਸ਼ੇਸ਼ ਮੌਕਾ ਹੈ, ਉਹ ਇਸ ਕਰਕੇ ਕਿ ਡਾਕਟਰ ਢਿੱਲੋਂ ਤਰਨ ਤਾਰਨ ਦੇ ਜੰਮਪਲ ਹਨ ਅਤੇ ਮੇਰੀ ਜਨਮ ਭੂਮੀ ਵੀ ਉਹ ਪਵਿੱਤਰ ਧਰਤੀ, ਗੁਰੂਆਂ ਦੀ ਧਰਤੀ ਤਰਨ ਤਾਰਨ ਹੈ। ਔਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਪੜ੍ਹਨ ਤੋਂ ਬਾਅਦ ਉੱਥੇ ਬਹੁਤ ਸਾਲ ਡਾਕਟਰ ਢਿੱਲੋਂ ਸਾਹਿਬ ਨੇ ਪੜ੍ਹਾਇਆ ਸਟੂਡੈਂਟਸ ਨੂੰ ਔਰ ਮੈਨੂੰ ਵੀ ਬਤੌਰ ਵਿਦਿਆਰਥੀ ਇਹਨਾਂ ਕੋਲੋਂ ਪੜ੍ਹਨ ਦਾ ਮੌਕਾ ਮਿਲਿਆ ਹੈ, ਮੇਰੇ ਉਸਤਾਦ ਵੀ ਨੇ। ਇਸ ਕਰਕੇ ਬੜਾ ਹੀ ਚੰਗਾ ਲੱਗ ਰਿਹਾ ਹੈ ਕਿ ਅੱਜ ਇਹ ਸਾਡੇ ਰੂਬਰੂ ਨੇ ਇੱਥੇ। ਸਾਡੇ ਸਾਰੇ ਦਰਸ਼ਕ ਜਾਣਦੇ ਨੇ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕਿੰਨਾ ਅਹਿਮ ਰੋਲ ਰਿਹਾ ਇਸ ਯੂਨੀਵਰਸਿਟੀ ਦਾ ਪੰਜਾਬ ਦੇ ਵਿੱਚ ਹਰਾ ਇਨਕਲਾਬ ਲਿਆਉਣ ਲਈ। ਹਰਾ ਇਨਕਲਾਬ ਲਿਆਉਣ ਤੋਂ ਬਾਅਦ ਫਿਰ ਬਹੁਤ ਮਿਹਨਤ ਦੀ ਜ਼ਰੂਰਤ ਸੀ ਇਸ ਇਨਕਲਾਬ ਨੂੰ ਕਾਇਮ ਰੱਖਣਾ ਔਰ ਖੇਤੀ ਨੂੰ ਹੋਰ ਅਗਾਂਹ ਵਧਾਉਣਾ। ਔਰ ਬਤੌਰ ਵਾਈਸ ਚਾਂਸਲਰ ਹੁਣ ਖੇਤੀਬਾੜੀ ਯੂਨੀਵਰਸਿਟੀ ਦਾ ਮਾਰਗਦਰਸ਼ਨ ਕਰ ਰਹੇ ਨੇ, ਸਾਇੰਸਦਾਨਾਂ ਦੇ ਲੀਡਰ ਨੇ ਔਰ ਕਿਸਾਨੀ ਨੂੰ ਬਹੁਤ ਫਾਇਦਾ ਹੋ ਰਿਹਾ। ਸਾਡਾ ਦੂਰਦਰਸ਼ਨ ਦਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ 'ਚ, ਇਹ ਬਤੌਰ ਮੱਕੀ ਵਿਗਿਆਨੀ ਜਿਹੜਾ ਆਉਂਦੇ ਰਹੇ ਸਾਡੇ ਕੋਲ ਮਾਹਰ ਦੇ ਤੌਰ 'ਤੇ ਬੜੇ ਸਾਲਾਂ ਪਹਿਲਾਂ, ਔਰ ਅੱਜ ਵੀ ਸਾਡੇ ਪ੍ਰੋਗਰਾਮ ਦਾ ਮਾਰਗਦਰਸ਼ਨ ਕਰ ਰਹੇ ਨੇ। ਔਰ ਖੇਤੀਬਾੜੀ ਪ੍ਰੋਗਰਾਮ ਜਿਹੜਾ ਸਾਡਾ ਮੇਰਾ ਪਿੰਡ ਮੇਰੇ ਖੇਤ, ਉਹ ਕਿਸਾਨਾਂ ਨੂੰ ਇੱਕ ਸੇਧ ਦੇ ਰਿਹਾ ਹੈ ਜਿਹਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਬਹੁਤ ਯੋਗਦਾਨ ਹੈ ਔਰ ਡਾਕਟਰ ਸਾਹਿਬ ਦਾ ਅੱਜ ਕੱਲ੍ਹ ਵਿਸ਼ੇਸ਼ ਕਰਕੇ ਹੈ। ਔਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੇ ਕੋਲੋਂ ਬਹੁਤ ਉਮੀਦਾਂ ਨੇ ਸਾਰਿਆਂ ਨੂੰ ਔਰ ਇਹਨਾਂ ਦੇ ਬਹੁਤ ਸਾਰੇ ਸੁਪਨੇ ਨੇ ਜਿਹੜੇ ਕਿ ਅੱਜ ਅਸੀਂ ਸਾਂਝੇ ਕਰਾਂਗੇ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਸਵਾਗਤ ਕਰਦੇ ਹੋਏਗੇ ਇਹੀ ਕਹੂੰਗਾ ਕਿ ਪਸੀਨੇ ਕੀ ਸਿਆਹੀ ਸੇ ਲਿਖਤੇ ਜੋ ਇਰਾਦੋਂ ਕੋ, ਉਨਕੀ ਤਕਦੀਰੋਂ ਕੇ ਪੰਨੇ ਕਭੀ ਕੋਰੇ ਨਹੀਂ ਹੋਤੇ। ਡਾਕਟਰ ਸਾਹਿਬ ਦੀ ਮਿਹਨਤ ਰੰਗ ਲਿਆਈ ਹੈ ਔਰ ਇਹ ਸਾਡੇ ਰੂਬਰੂ ਨੇ, ਆਓ ਇਹਨਾਂ ਨਾਲ ਗੱਲਬਾਤ ਕਰੀਏ ਹੁਣ।
ਧੰਨਵਾਦ। ਬਹੁਤ ਬਹੁਤ ਸ਼ੁਕਰੀਆ ਡਾਕਟਰ ਓਮ ਗੁਰਦਿੱਤ ਸ਼ਰਮਾ। ਡਾਕਟਰ ਸਾਹਿਬ, ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਾਲੇ ਤਾਂ ਜਾਣਦੇ ਹੀ ਹਾਂ, ਅੱਜ ਸਾਰਿਆਂ ਨੇ ਇਹ ਗੱਲ ਜਾਣੀ ਆ ਕਿ ਤੁਸੀਂ ਕਿੰਨੀ ਸਖਤ ਮਿਹਨਤ ਕਰਨ ਦੇ ਆਦੀ ਆ, ਸੁਭਾਅ ਤੁਹਾਡਾ, ਤੁਹਾਡੇ ਹੁਨਰ ਨੂੰ ਜਾਂ ਤੁਹਾਡੀ ਉਸ ਇੰਟੈਲੀਜੈਂਸੀ ਨੂੰ ਦੇਖ ਕੇ ਲੱਗਦਾ ਕਿ ਤੁਸੀਂ ਜਿਹੜੀ ਵੀ ਪੜ੍ਹਾਈ ਕਰਨੀ ਚਾਹੁੰਦੇ, ਮੈਡੀਕਲ ਦੀ, ਨੋਨ ਮੈਡੀਕਲ ਦੀ, ਇੰਜੀਨੀਅਰਿੰਗ ਦੀ, ਬੜੇ ਸੌਖੇ ਤਰੀਕੇ ਨਾਲ ਕਰ ਸਕਦੇ ਸੀ। ਪਰ ਉਹਨਾਂ ਦਿਨਾਂ ਦੇ ਵਿੱਚ ਜਦੋਂ ਤੁਸੀਂ BSc ਐਗਰੀਕਲਚਰ ਕੀਤੀ ਆ, ਉਦੋਂ ਖੇਤੀਬਾੜੀ ਦਾ ਬਹੁਤਾ ਰੁਝਾਨ ਨਹੀਂ ਸੀ, ਫਿਰ ਵੀ ਤੁਸੀਂ ਇਸ ਵਿਸ਼ੇ ਵੱਲ ਜਾਂ ਖੇਤੀਬਾੜੀ ਦੀ ਪੜ੍ਹਾਈ ਵੱਲ ਹੀ ਕਿਉਂ ਆਏ? ਇਹ ਤੁਸੀਂ ਐਕਸੀਡੈਂਟ ਵੀ ਸਮਝ ਸਕਦੇ ਜੇ, ਅਤੇ ਸੋਚਿਆ ਵਿਚਾਰਿਆ ਇਰਾਦਾ ਵੀ ਮੇਰੇ ਪਿਤਾ ਜੀ ਦਾ ਜੀ। 8ਵੀਂ 'ਚ ਉਦੋਂ ਵਰਨੈਕੂਲਰ ਐਗਜ਼ਾਮ ਹੁੰਦੇ ਸੀਗੇ, ਅਤੇ ਮੈਂ ਖਾਲਸਾ ਸਕੂਲ ਤਰਨ ਤਾਰਨ ਸੀਗਾ 8ਵੀਂ ਤੱਕ, ਨੰਬਰ ਅੱਛੇ ਆ ਗਏ ਅਤੇ ਪਿਤਾ ਜੀ ਆ ਕੇ ਬੀਜੀ ਨੂੰ ਕਹਿੰਦੇ ਕਿ ਐਗਰੀਕਲਚਰ ਇੰਸਪੈਕਟਰ ਦੀ ਨੌਕਰੀ ਬਹੁਤ ਜਲਦੀ ਮਿਲਦੀ, 130-10-190 ਦਾ ਗ੍ਰੇਡ ਆ, ਜਿਹੜੇ ਨਵੇਂ ਅੱਜ ਕੱਲ੍ਹ ਦੇ ਗ੍ਰੇਡਾਂ ਦੀ ਗੱਲ ਕਰਦੇ ਨੇ, 130-10-190 ਉਹ ਅਟਰੈਕਸ਼ਨ ਸੀ ਮੇਰੇ ਪਿਤਾ ਜੀ ਨੂੰ ਕਿ ਇਹ ਗ੍ਰੇਡ ਇੰਨਾ ਅੱਛਾ ਵਾ। ਸੋ ਇਹ ਸੋਚ ਕੇ ਮੈਨੂੰ ਉਹ ਅੰਮ੍ਰਿਤਸਰ ਲੈ ਕੇ, ਖਾਲਸਾ ਕਾਲ ਸਕੂਲ ਦੇ ਵਿੱਚ ਐਗਰੀਕਲਚਰ ਸੀ, ਉੱਥੇ ਜਦੋਂ ਦਾਖਲ ਕਰਵਾਉਣ ਲੱਗੇ ਅਤੇ ਜਿਹੜੇ ਹੈੱਡਮਾਸਟਰ ਸਾਹਿਬ ਉਸ ਦਿਨ ਡਿਊਟੀ 'ਤੇ ਸੀਗੇ, ਉਹ ਕਹਿੰਦੇ ਬੱਚੇ ਦੇ ਜਿਹੜੇ ਨੰਬਰ ਆ ਤੁਸੀਂ ਕਿਉਂ ਐਗਰੀਕਲਚਰ ਕਿਉਂ ਪਾ ਰਹੇ, ਮੈਡੀਕਲ 'ਚ ਪਾ ਦਿਓ। ਸੋ ਆਈ ਗੋਟ ਐਡਮਿਟਡ ਇਨ ਮੈਡੀਕਲ। ਇੱਕ ਹੋਰ ਪਿੰਡ ਦਾ ਲੜਕਾ ਮੇਰੇ ਤੋਂ ਬਾਅਦ ਆ ਗਿਆ, ਮੇਰੇ ਤੋਂ ਨੰਬਰ ਘੱਟ ਸੀਗੇ, ਉਹਨੂੰ ਐਡਮਿਸ਼ਨ ਫਿਰ ਐਗਰੀਕਲਚਰ 'ਚ ਮਿਲੀ। ਦੋਨੋਂ ਨਿਆਣੇ ਨੇ ਸਾਂ, ਸਵੇਰੇ 6 ਵਜੇ ਟ੍ਰੇਨ ਲੈਣੀ ਖੇਮਕਰਨ ਅੰਮ੍ਰਿਤਸਰ ਵਾਲੀ, ਅੱਗੇ 3-4 ਮੀਲ ਤੁਰ ਕੇ ਜਾਣਾ ਖਾਲਸਾ ਕਾਲਜ, 10-15 ਦਿਨਾਂ 'ਚ ਘਬਰਾ ਗਏ। ਤਾਂ ਮੈਂ ਇੱਕ ਦਿਨ ਕਿਹਾ ਉਹਨੂੰ ਭਗਵੰਤ ਜੀ ਨਹੀਂ ਲੱਗਦਾ, ਇੱਕ ਟੀਚਰ ਜਿਹੜਾ ਸੀ ਉਹ ਬਾਇਓਲੋਜੀ ਦਾ ਨੱਕ 'ਚ ਬਹੁਤ ਬੋਲਦਾ ਸੀ, ਮੈਂ ਸਮਝ ਨਹੀਂ ਆਉਂਦੀ ਕੁਛ ਹੀ, ਅਤੇ ਕਹਿੰਦੇ ਚੰਗਾ ਤੂੰ ਐਗਰੀਕਲਚਰ ਰਹਿ ਜਾ, ਮੈਂ ਤਾਂ ਮੈਡੀਕਲ 'ਚ ਨਹੀਂ ਜਾ ਸਕਦਾ। ਉਹ 6 ਮਹੀਨਿਆਂ ਮਗਰੋਂ ਪਿਤਾ ਜੀ ਨੂੰ ਜਦੋਂ ਹੈੱਡਮਾਸਟਰ ਸਾਹਿਬ ਮਿਲੇ ਜਿਹਨਾਂ ਮੈਡੀਕਲ ਦਵਾਇਆ ਸੀਗਾ, ਕਹਿੰਦੇ ਕੀ ਗੱਲ ਬੱਚੇ ਨੂੰ ਤੁਸੀਂ ਐਗਰੀਕਲਚਰ 'ਚ ਕਿਉਂ ਪਾਤਾ, ਮੈਂ ਘਰ ਦੱਸਿਆ ਨਹੀਂ ਸੀ। ਉਦਣ ਫਿਰ ਘਰੋਂ ਕਾਫੀ ਤੌਣੀ ਲੱਗੀ, ਬਟ ਦਿਸ ਇਜ਼ ਹਾਊ ਆਈ ਕੇਮ ਟੂ ਐਗਰੀਕਲਚਰ। ਸੋ ਇਸ ਤਰ੍ਹਾਂ ਮਤਲਬ ਇਸ ਤਰ੍ਹਾਂ ਸਬੱਬ ਬਣ ਗਿਆ ਕਿ ਤੁਸੀਂ ਐਗਰੀਕਲਚਰ 'ਚ ਆ ਗਏ, ਅਤੇ ਭਾਰਤ ਦੀ ਖੇਤੀਬਾੜੀ ਨੂੰ ਇੱਕ ਬਹੁਤ ਵੱਡਾ ਵਿਗਿਆਨੀ ਮਿਲ ਗਿਆ। ਪਰ ਰਿਗਰੈਟ ਕੋਈ ਨਹੀਂ, ਰਿਗਰੈਟ ਕੋਈ ਨਹੀਂ ਇਸ ਗੱਲ ਦੀ। ਡਾਕਟਰ ਸਾਹਿਬ, ਉਸ ਤੋਂ ਬਾਅਦ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ MSc ਕੀਤੀ ਆ, ਇੱਥੇ MSc ਦੇ ਵਿਦਿਆਰਥੀ ਬਹੁਤ ਸਾਰੇ ਬੈਠੇ ਆ, ਮੈਂ ਵੀ ਉੱਥੋਂ MSc ਕੀਤੀ ਆ, ਕਦੇ ਉਦੋਂ MSc ਕਰਦਿਆਂ ਇਹ ਸੁਪਨਾ ਲਿਆ ਵਾਈਸ ਚਾਂਸਲਰ ਦੇ ਦਫ਼ਤਰ ਵੱਲ ਵੇਖਦਿਆਂ ਕਿ ਉਸ ਕੁਰਸੀ 'ਤੇ ਬਿਰਾਜਮਾਨ ਹੋਵਾਂਗੇ, ਜਾਂ ਹੁਣ ਵਾਈਸ ਚਾਂਸਲਰ ਬਣ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹਾਂ? ਦੋਨੋਂ ਬਿਲਕੁਲ ਅੱਡੋ ਅੱਡ ਗੱਲਾਂ ਵਾਂ, ਕਿਉਂਕਿ ਉਦੋਂ ਜੋ ਵਾਈਸ ਚਾਂਸਲਰ ਛੱਡੋ, ਉਸ ਟਾਈਮ 'ਤੇ ਸਟੂਡੈਂਟ ਲਈ ਅਸਿਸਟੈਂਟ ਪ੍ਰੋਫੈਸਰ ਰੱਬ ਹੁੰਦਾ ਸੀ ਜੀ, ਅਤੇ ਵਾਈਸ ਚਾਂਸਲਰ ਥਾਪਰ ਸਾਹਿਬ ਜਾਂ ਰੰਧਾਵਾ ਸਾਹਿਬ, ਉਹ ਦੋਨੋਂ ਵਾਈਸ ਚਾਂਸਲਰ ਸੀ। ਜਦੋਂ ਮੈਂ MSc ਜੁਆਇਨ ਕੀਤੀ ਥਾਪਰ ਸਾਹਿਬ ਸੀਗੇ, ਮੁੜ ਕੇ ਰੰਧਾਵਾ ਸਾਹਿਬ ਆ ਗਏ ਸੀ ਜੀ। ਉੱਥੋਂ ਤੱਕ ਤਾਂ ਕੀ ਸੋਚਣਾ, ਥਾਪਰ ਹਲ ਜਾਂਦੇ ਡਰੀ ਦਾ ਸੀਗਾ, ਸੋ ਉਦੋਂ ਤਾਂ ਮਨ 'ਚ ਕਦੀ ਨਹੀਂ ਸੀ ਆਇਆ ਕਿ ਵਾਈਸ ਚਾਂਸਲਰ ਬਣਾਂਗੇ। ਵਾਈਸ ਚਾਂਸਲਰ ਬਣ ਕੇ ਮਹਿਸੂਸ ਜਿਹੜਾ ਹੋਇਆ, ਉਹ ਐਕਸਪ੍ਰੈਸ ਕਰਨਾ ਬਹੁਤ ਔਖਾ ਵਾ। ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਰਗੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣਨਾ, ਉਹ ਵੀ ਰਿਟਾਇਰ ਹੋਣ ਤੋਂ ਬਾਅਦ, ਜਦੋਂ ਕਿ ਮੈਂ ਜਰਮਨੀ ਚਲੇ ਗਿਆ ਸੀ, ਠੀਕ ਹੈ ਵੀ ਇੰਜੋਏ ਕਰੋ, ਪੋਸਟ ਰਿਟਾਇਰਮੈਂਟ ਮੈਂ ਜੋਬ ਕਰ ਰਿਹਾ ਸੀਗਾ ਉੱਥੇ ਜੀ, ਫਿਰ ਉੱਥੋਂ ਫਿਰ ਰੱਬ ਦੀ ਕਿਰਪਾ ਨਾਲ ਮੈਨੂੰ ਸੱਦਿਆ ਗਿਆ, ਬਹੁਤ ਵੱਡਾ ਮਾਣ ਅੱਛੀ ਯੂਨੀਵਰਸਿਟੀ ਦਾ। ਸੋ ਉਸ ਚੀਜ਼ ਨੂੰ ਬਿਆਨ ਕਰਨਾ ਬਹੁਤ ਔਖਾ ਕਿ ਕੀ ਮਹਿਸੂਸ ਕੀਤਾ ਸੀਗਾ ਜੀ, ਯਾਨੀ ਬਹੁਤ ਚੰਗਾ ਤਾਂ ਬਹੁਤ ਲੱਗਦਾ ਹੋਵੇਗਾ ਕਿ ਬਹੁਤ ਚੰਗਾ ਜੀ। ਡਾਕਟਰ ਸਾਹਿਬ, ਇਸ ਸਫ਼ਰ ਦੇ ਦੌਰਾਨ ਤੁਹਾਨੂੰ ਪਿੰਡੋਂ ਤੁਸੀਂ ਤੁਰੇ, ਦਵਰਜੀ ਪਿੰਡ ਤੋਂ ਤੁਰੇ, ਅੰਮ੍ਰਿਤਸਰ ਵਿੱਚ ਦੀ ਹੋ ਕੇ, ਖਾਲਸਾ ਕਾਲਜ ਵਿੱਚ ਦੀ ਹੋ ਕੇ, ਫਿਰ ਯੂਨੀਵਰਸਿਟੀ ਵਿੱਚ ਦੀ ਹੋ ਕੇ, IER ਹੋ ਕੇ, ਜਰਮਨੀ, ਮੈਕਸੀਕੋ, ਤੁਸੀਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਏ, ਔਰ ਬਹੁਤ ਸਾਰੀਆਂ ਤਰੱਕੀਆਂ ਕਰਕੇ ਬਹੁਤ ਸਾਰੇ ਅਹੁਦਿਆਂ ਦਾ ਤੁਸੀਂ ਆਨੰਦ ਵੀ ਮਾਣਿਆ, ਅਤੇ ਬਹੁਤ ਸਾਰੇ ਅਹੁਦਿਆਂ ਦਾ ਮਾਣ ਵੀ ਤੁਸੀਂ ਰੱਖਿਆ ਮਿਹਨਤ ਦੇ ਨਾਲ। ਇਸ ਸਫ਼ਰ ਦੇ ਦੌਰਾਨ ਤੁਹਾਡੇ ਪ੍ਰੇਰਣਾ ਸਰੋਤ ਕੁਝ ਸ਼ਖਸੀਅਤਾਂ ਜ਼ਰੂਰ ਹੋਣਗੀਆਂ, ਭਾਵੇਂ ਉਹ ਅਧਿਆਪਕ ਦੇ ਰੂਪ ਦੇ ਵਿੱਚ ਹੋਣ, ਭਾਵੇਂ ਉਹ ਬੌਸ ਦੇ ਰੂਪ ਦੇ ਵਿੱਚ ਹੋਣ, ਜਾਂ ਕੁਲੀਗ ਦੇ ਰੂਪ ਦੇ ਵਿੱਚ, ਉਹਨਾਂ ਬਾਰੇ ਤੁਸੀਂ ਜ਼ਿਕਰ ਕਰਨਾ ਚਾਹੋਗੇ? ਮੈਂ ਤਾਂ ਸਦਾ ਇਹ ਸੋਚਦਾ ਕਿ ਬਹੁਤ ਖੁਸ਼ਕਿਸਮਤ ਹੈ ਜੀ। ਪਹਿਲਾਂ ਤਾਂ ਮੇਰੇ ਪਿਤਾ ਜੀ 11ਵੀਂ ਤੱਕ ਸਕੂਲ ਰੈਗੂਲਰਲੀ ਮੈਨੂੰ ਫਾਲੋ ਕਰਦੇ ਰਹੇ ਜੀ, ਕਾਲਜ ਦੇ ਵਿੱਚ ਉਹਨਾਂ ਆਉਣਾ ਬੰਦ ਕਰਤਾ, BSc ਕੀਤੀ, MSc ਕਰ ਲਈ, ਮੁੜ ਕੇ ਪਤਾ ਨਹੀਂ ਕਿਉਂ ਪਿਤਾ ਜੀ ਚਾਹੁੰਦੇ ਸੀ ਕਿ ਮੈਂ ਨੌਕਰੀ ਕਰਾਂ ਜੀ, ਓਪਨਲੀ ਨਹੀਂ ਸੀ ਕਿਹਾ। ਐਡਮਿਸ਼ਨ ਹੋ ਗਈ, PAU ਵੀ ਹੋ ਗਈ, ਐਡਮਿਸ਼ਨ PhD ਦੇ 'ਚ IR ਵੀ ਹੋ ਗਈ। ਆਈ ਡਿਸਾਈਡਿਡ, ਉਹ ਵੀ ਇੱਕ ਇੰਸੀਡੈਂਟ ਸੀਗਾ, ਡਿਸੀਜਨ ਕਿਸ ਤਰ੍ਹਾਂ ਹੋਇਆ ਜੀ, ਆਈ ਡਿਸਾਈਡਿਡ ਟੂ ਗੋ ਟੂ IRI।
दिल्ली। उदन सवेरे पिता जी की जेब 85 रुपये से, तो मैं पापा जी, मैं पापा जी कहना अमृतसर के कोल होने करके पापा जी पिंड ज़्यादा नहीं, मेरे ख्याल से पिंड चो फैमिली स, मैं पापा जी मैं कल दिल्ली जाना 700 रुपया चाहिए। वो चुप रहे, कुछ नहीं कहा। शाम जो घर आए वापस मैं पैसे वेखे जेब चो सिर 35 रुपये से। मैं फिर बीजी ने कहा, मैं पापा जी की जेब देते सिर 35 रुपये। नानके उतो 4-5 मील है साढ़े घर तो, वो कहते चंगा अपने मामे को लै आ, मैं बाद च दे दूँगी। राह दे विच एक पिंड खारा वा, जे पंजाबी वाले बैठे आ, कुलवंत सिंह विरक का जिहड़ा कहानी धरती हेठला बहुत जे च पिंड। हाँ जी डॉक्टर साहब, उस पिंड मेरा क्लासमेट, बहुत अच्छा फ्रेंड, बहुत अच्छा दोस्त, वड्डा भरा कह लो, मेरे तो उम्र च वड्डा सी, तरलोचन सिंह। मैं राज तरलोचन का पिंड है, मैं उदो को लै आना। सो 700 रुपया मैं तरलोचन को लेके आई आर जाके एडमिशन ली। वो ठीक है, बीजी ने मुड़के एक दो दिन मामा जी उन्होंने को पैसे लेकर देते, तो मुड़के मामा जी ने डेफिनेटली पैसे देते होंगे। घर की हालत एड्डी माड़ी नहीं सी, ठीक सी पिंडा के इलाज ने, पर फिर उदो पैसे नहीं सी होंगे जी डॉक्टर। तो आई आर ई किस तरह गया, मैनू सारे फ्रेंड कहें कि PAU PhD कर लो, जिन्हें MSc की थी डॉक्टर BP गोता ना, जेडे बाद वाइस चांसलर बने हैं रजिंद्र एग्रीकल्चर यूनिवर्सिटी बिहार से जी, वो भी कह लगे बलदेव इतने PhD करनी इतने सौखी हो जूगी। आई वॉज कन्फ्यूज, मैं PG बिल्डिंग जो प्लांट डिपार्टमेंट है हेठा उतरिया, 5:05 का टाइम होगा, डॉक्टर ओम शर्मा जी जानते हो, डॉक्टर KB सिंह पल्स के इंचार्ज, उन्होंने मेरा इंप्रैशन बहुत अच्छा सी। मैनू देख के कहते कहते बलदेव कन्फ्यूज क्यों, UP तो हम इस करके बलदेव ही कहें हिंदी बोलते। मैं सर समझ नहीं आती, PhD IIT करा या PAU च करा, दोवे थावे ते एडमिशन मिल गई, सारे कहें PAU कर यार दोस्त, मैनू समझ नहीं आ रही। ही सैड वन सेंटेंस, बलदेव इफ यू वॉन्ट टू लर्न समथिंग चेंज इंस्टीट्यूट, जे तू कुछ होर सीखना चाहना वा तो नवी जगह पर जा जी। इस तरह मैं IIT चला गया जी। उत्थे एडे अच्छे टीचर मिले, यही कि PAU माड़ी सी, PAU डॉक्टर खेम सिंह गिल तो होर बहुत अच्छे अच्छे विज्ञानी सके, पर उत्थे डॉक्टर MS स्वामीनाथन, डॉक्टर VL चोपड़ा, डॉक्टर HK जैन, वध तो वध डॉक्टर सदीक जिन्होंने बासमती सारिया वरायटियां बनाई, वध तो वध टीचर का वाह पिया। उन्हां करके मुड़ के फिर जो है सीगा वर्तारा मिलन वर्तर, उहदे विच बाद बहुत फायदा होया, बहुत कुछ सीखने लई मिलिया। जानी डॉक्टर साहब तुहानूं समय समय सिर चंगी अगवाई देने वाले प्रेरणा स्रोत अध्यापक मिलते रहे, तो असी तुहाडे इक अध्यापक और साथी डॉक्टर कृपाल सिंह औलख जिहड़े वाइस चांसलर भी रहे पंजाब खेतीबाड़ी यूनिवर्सिटी लुधियाना दे, उन्हां नूं कैमरे दे विच असीं बंद करके लेके आए हैं, तुहाडे बारे कुछ विचार असीं सारे नाल सांझे करने चाहुंदे हां। डॉक्टर कृपाल सिंह औलख जिहड़े साबका वाइस चांसलर पंजाब खेतीबाड़ी यूनिवर्सिटी लुधियाना। डॉक्टर बलदेव सिंह ढिल्लों 1964 तो जानना, जब मैं खालसा कॉलेज अमृतसर जाके प्रोफेसर ज्वाइन किया बॉटनी, उत्थे मेरे विद्यार्थी सन और उदों तो लैके हुण तक मेरे संपर्क दे विच रहे ने, विद्यार्थी के तौर पर भी, कुलीग के तौर पर भी, और मैं इन्हों का काम भी इन्हों करद्या देखा, बहुत डेडिकेटड हार्डवर्किंग साइंटिस्ट ने, और दिल्ली के ICR के भी बड़े उच्चे अहद्या इन्होंने काम किया और उत्थे भी बड़ा नाम खटिया, और मैं देखदा भी बहुत घट एग्रीकल्चर साइंटिस्ट होणगे जिन्होंने इन्ने नैशनल या इंटरनेशनल सम्मान मिले होणगे। जर्मनी दे विच भी बहुत इन्होंने पोस्ट डॉक्टरेट जाके उत्थे काम किया, और बहुत ही हुण PAU विच जदे आए ने उदों तो लैके इन्होंने काफ़ी इंप्रूवमेंट लियांदी है रिसर्च दे विच, और नैशनल लैवल तो स्टेट लैवल तो फंड्स बहुत लियांदे ने, बड़िया नवी नवी खोजा इनोवेशनस जड़िया ने इंट्रोड्यूस कीतिया ने। मैं इस चीज़ का बड़ा फख्र महसूस करदा भी एक वन ऑफ माई वेरी ब्रिलियंट स्टूडेंट्स इस मुकाम ते पहुँचा, अपनी मेहनत की सदका, अपनी लगन की सदका, कोई गॉडफादर नहीं सी, और इस लैवल ते एक बड़े बैकवर्ड पिंड चों अमृतसर जिले चों उठ के आके ते इस लैवल ते पहुँचना, ये बहुत परमात्मा का शुक्र है, और इन्हां दी मेहनत लगन और नेक नीति, मैं इन्हां नूं बहुत बहुत बधाई दिंदा। डॉक्टर साहब, ये किसी इंसान लई बहुत खुशकिस्मती वाली गल हुंदी है कि उसका अध्यापक उहदे बारे इस तरह इन्ने चंगे विचार है जिहड़े वो पेश करे। डॉक्टर साहब, तुसीं पिछले 4-4.5 साल तो लगातार पंजाब खेतीबाड़ी यूनिवर्सिटी के मुखी के तौर पर वागडोर संभाली आ, आने वाला समा भी 4 साल तुहाडे कोल है,
ਤੁਹਾਡੇ ਬਾਰੇ ਇਹ ਆ ਕਿ ਡਾਕਟਰ ਸਾਹਿਬ ਚੜ੍ਹੇ ਘੋੜੇ ਸਵਾਰ ਰਹਿੰਦੇ ਆ, ਮਤਲਬ ਆਮ ਇੱਕ ਕਹਾਵਤ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕਿ ਡਾਕਟਰ ਸਾਹਿਬ ਕਹਿੰਦੇ ਕਿ ਭਜਾਈ ਚੱਲ ਘੋੜਾ ਕਦੇ ਤਾਂ ਪਿੰਡ ਆਊਗਾ, ਦਿਨ ਰਾਤ ਮਿਹਨਤ ਕਰਨ ਵਾਲੇ ਇਨਸਾਨ ਨੇ ਡਾਕਟਰ ਸਾਹਿਬ। ਡਾਕਟਰ ਸਾਹਿਬ ਉਹ ਘੋੜੇ ਦੀ ਤੁਸੀਂ ਸਪੀਡ ਆ ਜਿਹੜੀ ਜਦੋਂ ਦੀ ਸ਼ੁਰੂ ਕੀਤੀ ਆ, ਉਹਦੇ ਵਿੱਚ ਤੁਸੀਂ ਕੀ ਹੁਣ ਤੱਕ ਜਿਹੜਾ ਕੰਮ ਹੈ ਉਸ ਸਪੀਡ ਦੇ ਵਿੱਚ ਕਰ ਲਿਆ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਕਿਸ ਤਰ੍ਹਾਂ ਦਾ ਸੁਪਨਾ, ਇਹ ਜ਼ਰੂਰ ਇਸ ਰੂਬਰੂ ਦੇ ਵਿੱਚ ਦੱਸੋ। ਸਾਡੇ ਵਿਦਿਆਰਥੀ ਵੀ ਉਸ ਤੋਂ ਬਾਅਦ ਤੁਹਾਡੇ ਲਈ ਸਵਾਲ ਕੁਛ ਰੱਖੀ ਬੈਠੇ ਆ। ਨਹੀਂ, ਪਹਿਲਾਂ ਮੈਂ ਘੋੜੇ ਦੀ ਸਪੀਡ ਦੀ ਗੱਲ ਕਰਦਾ ਜੀ। ਮੇਰੇ PhD ਦੇ ਐਡਵਾਈਜ਼ਰ ਡਾਕਟਰ ਜੋਗਿੰਦਰ ਸਿੰਘ IR, ਉਹਨਾਂ ਨੂੰ ਮੈਂ ਜਿੰਨੀ ਹਲੀਮੀ ਅਤੇ ਜਿੰਨੇ ਕੰਮ ਕਰਦੇ ਵੇਖਿਆ, ਸਵੇਰੇ 7 ਵਜੇ ਆ ਜਾਣਾ, ਰਾਤ ਨੂੰ 8, 9, 10 ਵਜੇ। ਨੰਬਰ 2, ਕੋਈ ਇਹੋ ਜਿਹਾ ਕੰਮ ਨਹੀਂ ਸੀਗਾ ਫੀਲਡ ਵਰਕ ਜਾਂ ਦਫ਼ਤਰ ਦਾ, ਭਾਵੇਂ ਟਾਈਪਿੰਗ ਦਾ ਸੀਗਾ, ਉਦੋਂ ਸਾਈਕਲ ਸਟਾਈਲਿੰਗ ਹੁੰਦੀ ਸੀ, ਅੱਜ ਕੱਲ੍ਹ ਸਾਈਕਲ ਸਟਾਈਲਿੰਗ ਹੈ ਨਹੀਂ ਗੀ, ਫੋਟੋ ਕਾਪੀ ਦੇ ਬਾਅਦ 'ਚ ਆਈ ਹੈ। ਭਾਵੇਂ ਗੋਡੀ ਕਰਨੀ ਆ, ਭਾਵੇਂ ਮਕਈ ਦੀ ਵਾਢੀ ਕਰਨੀ, ਭਾਵੇਂ ਮਕਈ ਦੇ ਦਾਣੇ ਗਿਣਨੇ ਆ, ਉਹਨਾਂ ਕੋਲ ਸਿੱਖਿਆ ਕਿ ਮਿਹਨਤ ਕਰਨੀ। ਸਟੂਡੈਂਟ ਮੇਰਾ ਅਕੈਡੈਮਿਕ ਕੈਰੀਅਰ ਬਹੁਤ ਸੋਹਣਾ, ਬਟ ਓਵਰਨਾਈਟ ਪੜ੍ਹ ਲਈ ਦੇ ਸਰ ਜਾਂਦਾ ਸੀਗਾ, ਬੜੀ ਪਰਮਾਤਮਾ ਦੀ ਕਿਰਪਾ ਸੀ। ਉਹਨਾਂ ਕੋਲੋਂ ਕੰਮ ਸਿੱਖਿਆ ਕਿ ਹਾਰਡਵਰਕ ਉਹਨਾਂ ਕੋਲ ਸਿੱਖਿਆ, ਅਤੇ ਕੋਈ ਕੰਮ ਤੋਂ ਚਿਕਣਾ ਨਹੀਂ। ਔਰ ਦੂਜਾ ਜਿਹੜਾ ਅੱਜ ਕੱਲ੍ਹ ਆਊਟਪੁੱਟ ਹੈ, ਆਊਟਪੁੱਟ ਟੀਮ ਵਰਕ। ਹੁਣ ਜਦੋਂ ਆ ਸ਼ੁਰੂ ਕਰਨਾ ਸੀ ਪ੍ਰੋਗਰਾਮ, ਕਿ ਉਹ ਭਾਈ ਸਾਹਿਬ ਕਿਸ ਤਰ੍ਹਾਂ ਕੋਆਰਡੀਨੇਟ ਕਰ ਰਹੇ ਸੀ, ਕਦੀ ਇੱਧਰ, ਕਦੀ ਇੱਧਰ, ਕਦੀ ਇੱਧਰ, ਕੱਲਾ ਆਦਮੀ ਕੁਛ ਨਹੀਂ ਕਰ ਸਕਦਾ ਜੀ। ਉਹ ਮੇਰੀ ਮੈਂਟਰਿੰਗ ਡਾਕਟਰ ਯਸ ਖਹਿਰਾ ਦੇ ਨਾਲ, ਉਹ ਵਾਈਸ ਚਾਂਸਲਰ ਜਿਹੜੇ ਪਹਿਲਾਂ, ਡਾਕਟਰ ਅਮਰਜੀਤ ਸਿੰਘ ਖਹਿਰਾ, ਹਾਂਜੀ, ਉਹਨਾਂ ਨਾਲ ਮੈਂ 1974 ਤੋਂ ਲੈ ਕੇ 1998 ਤੱਕ, ਨਾਲ ਹੀ ਉਹ ਵਾਈਸ ਚਾਂਸਲਰ ਬਣ ਗਿਆ, ਡਾਇਰੈਕਟਰ ਸੀਟ ਬਣ ਗਿਆ, ਡਾਇਰੈਕਟਰ ਸਰ ਬਣੇ, ਮੈਂ ਸਕੀਮ ਦਾ ਇੰਚਾਰਜ ਬਣ ਗਿਆ। ਟੀਮ ਵਰਕ ਕਿਸ ਤਰ੍ਹਾਂ ਸਾਰਿਆਂ ਨਾਲ ਲੈ ਕੇ ਜਾਣਾ ਵਾ। ਸੋ ਇਹ ਦੋ, ਜਾਂ ਫਿਰ ਡਾਕਟਰ ਕਾਲਕਟ ਸਾਹਿਬ ਜੀ, ਪਿਆਰ ਦੇ ਨਾਲ, ਹਲੀਮੀ ਨਾਲ, ਕਿਸ ਤਰ੍ਹਾਂ ਡਾਕਟਰ ਖੇਮ ਸਿੰਘ ਗਿੱਲ ਜੀ, ਸਾਰਿਆਂ ਨੂੰ ਕੁਛ ਨਾ ਕੁਛ ਸਿੱਖਣ ਦਾ ਮੌਕਾ ਮਿਲਿਆ, ਜਿਹਦੇ ਕਰਕੇ ਜੋ ਕੁਛ ਕਰ ਸਕੇ ਹਾਂ ਇੱਥੇ। ਹੁਣ ਪਿਛਲੇ 4 ਸਾਲਾਂ ਦੇ ਵਿੱਚ ਦੇਖੋ, ਖੇਤੀਬਾੜੀ ਦੀ ਜਿਹੜੀ ਰਿਸਰਚ ਆ, 4 ਸਾਲਾਂ ਦੇ ਵਿੱਚ ਕੋਈ ਆਦਮੀ ਜੇ ਕਹਿ ਮੈਂ ਆਹ ਕਰ ਲਿਆ ਤਾਂ ਉਹ ਨਹੀਂ ਕਰ ਸਕਦਾ। ਇੱਕ ਵਰਾਇਟੀ ਕੱਢਣੀ ਆ ਤਾਂ ਉਹ 10-12 ਸਾਲ ਲੱਗ ਜਾਂਦੇ ਆ ਜੀ। ਕੋਈ ਨਵਾਂ ਰਸਾਇਣ ਵੀ ਟੈਸਟ ਕਰਨਾ, ਉਹਨੂੰ ਹੀ 3-4 ਸਾਲ ਲੱਗਦੇ। ਸਿਰਫ ਇੰਨਾ ਕਿ ਆ ਕੇ ਥੋੜ੍ਹੀ ਜਿਹੀ ਨਿਗਰਾਨੀ ਕੀਤੀ, ਥੋੜ੍ਹੇ ਜਿਹੇ ਰਿਸੋਰਸ ਪ੍ਰੋਵਾਈਡ ਕੀਤੇ, ਥੋੜ੍ਹੀ ਜਿਹੀ ਥਾਪੀ ਦਿੱਤੀ। ਸੋ ਉਹਦੇ ਨਾਲ ਰਿਜ਼ਲਟ ਹੋਇਆ ਕਿ ਆਪਾਂ ਜੇ ਕਰੋਪ ਵਾਈਜ਼ ਹੀ ਲੈ ਲਈਏ, ਝੋਨੇ ਵਿੱਚ 121, 122, 123, 124 ਚਾਰ ਵਰਾਇਟੀਆਂ ਨਵੀਆਂ ਆਈਆਂ, ਉਹਨਾਂ 'ਚੋਂ 121 ਨੇ ਆਪ ਨੂੰ ਬਹੁਤ ਅੱਛੀ ਤਰ੍ਹਾਂ ਅਸਟੈਬਲਿਸ਼ ਕਰ ਲਿਆ। ਕਣਕ ਦੀ PVW 677 ਜਿਹੜੀ ਆ ਕੇ ਨਵੀਂ ਵਰਾਇਟੀ ਦਿੱਤੀ ਆ, ਉਹਦੇ ਬਹੁਤ ਅੱਛੇ ਰਿਜ਼ਲਟ ਆ ਰਹੇ, ਜੋ ਅਜੇ ਤੱਕ ਮੈਨੂੰ ਮਿਲਿਆ ਫਾਰਮਰ ਦੇ, ਇਸ ਲਈ ਪਤਾ ਲੱਗੂਗਾ ਹੋਰ 10-15 ਦਿਨਾਂ ਨੂੰ। ਇਸ ਤਰ੍ਹਾਂ ਕਮਾਦ ਦੀ ਵਰਾਇਟੀ ਅੱਛੀ ਆਈ ਹੈ। ਮਕਈ ਦੇ 'ਚ ਆਪਾਂ ਨੂੰ ਪ੍ਰੋਬਲਮ ਆ ਰਹੀ ਸੀਗੀ, ਸੀਡ ਪ੍ਰੋਡਕਸ਼ਨ ਦੀ ਹਾਈਬ੍ਰਿਡ ਬਹੁਤ ਚੰਗੇ ਸੀਗੇ, ਉਹ ਮਹਾਰਾਸ਼ਟਰ ਸਟੇਟ ਸੀਡ ਕਾਰਪੋਰੇਸ਼ਨ ਨਾਲ MOU ਕੀਤਾ ਵਾ, ਉੱਥੇ ਸੀਡ ਪ੍ਰੋਡਿਊਸ ਹੋ ਰਿਹਾ ਮਹਾਰਾਸ਼ਟਰ ਦੇ ਵਿੱਚ। ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਸੀ ਆਪਾਂ ਨਰਮੇ ਦੇ ਵਿੱਚ ਜੀ, BT ਨਰਮਾ। ਇਹ ਨਹੀਂ ਕਿ PAU ਨਹੀਂ ਕੁਛ ਕਰ ਸਕੀ, ਨੈਸ਼ਨਲ ਲੈਵਲ 'ਤੇ GM ਕੋਟਨ ਨਹੀਂ ਆ ਸਕੀ, ਪ੍ਰਾਈਵੇਟ ਸੈਕਟਰ ਵੱਲੋਂ ਆਈ ਸੀ। ਆਪਾਂ ਇੱਕ ਯੂਨੀਵਰਸਿਟੀ ਹਾਂ ਜਿਨ੍ਹਾਂ ਨੇ ਗੁਜਰਾਤ ਸਟੇਟ ਸੀਡ ਕਾਰਪੋਰੇਸ਼ਨ ਨਾਲ ਕਿਸੇ ਨਾਲ ਜਾ ਕੇ MOU ਕਰਕੇ ਆਪਣਾ ਹਾਈਬ੍ਰਿਡ ਐਰਕਾਂ ਦੀ ਟੈਸਟਿੰਗ ਲਈ ਆ ਰਿਹਾ। ਅਗੇਨ ਪਹਿਲੀ ਯੂਨੀਵਰਸਿਟੀ ਆ ਜਿਨ੍ਹਾਂ ਦਿੱਲੀ ਯੂਨੀਵਰਸਿਟੀ ਕੋਲੋਂ ਜੀਨ ਲਿਆ ਕੇ ਅਤੇ ਆਪਣੀ ਵਰਾਇਟੀ ਡਿਵੈਲਪਮੈਂਟ ਉਹ ਕੰਮ ਸ਼ੁਰੂ ਕੀਤਾ। ਸੋ ਕੋਟਨ ਦੇ 'ਚ ਅਸੀਂ ਜੋ ਕੁਛ ਕਰਨਾ ਕਰ ਸਕਦੇ ਹਾਂ। ਫਿਰ ਜੇ ਆਪਾਂ ਆਲੂਆਂ ਵਾਲੇ ਪਾਸੇ, ਸਭ ਤੋਂ ਮੁੱਖ ਫਸਲ, ਮੈਂ ਇੰਪੋਰਟੈਂਟ ਫਸਲਾਂ ਲੈ ਰਿਹਾ, ਸਾਰੀਆਂ ਲੈਣ ਦਾ ਟਾਈਮ ਨਹੀਂ ਗਾ। ਆਪਾਂ ਅਕੇਲੀ ਇੱਕੋ ਯੂਨੀਵਰਸਿਟੀ ਜਿੰਨਾ ਸੈਂਟਰਲ ਪੋਟੈਟੋ ਰਿਸਰਚ ਇੰਸਟੀਚਿਊਟ ਦੇ ਨਾਲ MOU ਕਰਕੇ ਬਰੀਡਿੰਗ ਦਾ ਕੰਮ ਹੀ ਸ਼ੁਰੂ ਕੀਤਾ, ਸੀਡ ਪ੍ਰੋਡਕਸ਼ਨ ਦਾ ਕੰਮ ਹੀ ਸ਼ੁਰੂ ਕੀਤਾ। ਔਰ ਕੀਨੋ ਜਿਹੜੀ ਸਭ ਤੋਂ ਮੁੱਖ ਆਪਣੀ ਫਲਾਂ ਦੀ ਕਿਸਮ ਹੈ, ਉਹ ਤੁਹਾਨੂੰ ਪਤਾ ਹੀ ਹੋਣਾ ਵਾ ਕਿ ਆਪਾਂ ਲੈਸ ਸੀਡਡ ਕੀਨੋ, ਜਿਹੜਾ ਕਿ ਪਹਿਲਾਂ ਸਿਰਫ USA ਅਤੇ ਪਾਕਿਸਤਾਨ ਸੀਗਾ, ਉਹ ਇਸ ਸਾਲ ਤੋਂ ਵੰਡਣੇ ਸ਼ੁਰੂ ਕਰ ਦਿੱਤੇ ਆ। ਨੋਰਮਲੀ ਕੀਨੋ ਦੇ 'ਚ 20-21 ਪਲਾਂਟਸ ਹੁੰਦੇ, ਬੀਜ ਹੁੰਦੇ, ਇਹਦੇ 'ਚ 2-3 ਆ। ਇਹ ਤਾਂ ਕਿਸਮਾਂ ਵਾਲੇ ਪਾਸੇ ਆ ਗਏ। ਦੂਜੇ ਪਾਸੇ ਆਪਾਂ ਆ ਜਾਈਏ, ਇੱਕ ਬਹੁਤ ਆਪਣੀ ਬਰਨਿੰਗ ਪ੍ਰੋਬਲਮ ਆ, ਰੈਜ਼ੀਡਿਊ ਕਿਸ ਤਰ੍ਹਾਂ ਸਾਂਭਣਾ ਵਾ। ਹੈਪੀ ਸੀਡਰ ਬਣਾਇਆ ਸੀਗਾ ਜਦੋਂ ਮੈਂ ਡਾਇਰੈਕਟਰ ਸਰ ਸੀਗਾ, ਉਦੋਂ ਕਲੀਗਸ ਨੇ ਬਣਾਇਆ ਸੀਗਾ, ਉਹ ਪੂਰਾ ਨਹੀਂ ਚੱਲਿਆ। ਉਹ ਹੁਣ ਆਪਾਂ ਉਹਦੀ ਮੋਡੀਫਿਕੇਸ਼ਨ ਆ ਗਈ, ਵੰਡਰਫੁੱਲ। ਪਹਿਲੀ ਟੈਕਨੋਲੋਜੀ PAU ਦੀ ਜਿਹੜੀ ਸੀ, 21 ਸਾਲ ਦੇ 'ਚ ਰਿਲੀਜ਼ ਕਰ ਰਹੇ, ਅਦਰਵਾਈਜ਼ 3-4 ਸਾਲ ਲੱਗ ਜਾਂਦੇ ਆ। ਡ੍ਰਿਪ ਇਰੀਗੇਸ਼ਨ ਬਹੁਤ ਇੰਪੋਰਟੈਂਟ ਹੈ, ਪਾਣੀ ਦੀ ਸੰਭਾਲ ਕਰਨੀ, ਬਹੁਤ ਅੱਛਾ ਕੰਮ, ਬਹੁਤ ਸਾਰੀਆਂ ਫਸਲਾਂ ਨਹੀਂ ਗਿਣਾ ਸਕਦਾ ਜੀ। ਸਿਮਿਲਰਲੀ ਬਾਇਓ ਫਰਟੀਲਾਈਜ਼ਰਸ, ਉਹ ਸਾਰੇ ਜਿਹੜੇ ਕੰਮ ਚੱਲ ਰਹੇ ਸੀ ਉਹਨਾਂ ਨੂੰ ਥੋੜ੍ਹਾ ਜਿਹਾ ਸਮੇਟਿਆ, ਥੋੜ੍ਹਾ ਜਿਹਾ ਉਹਨਾਂ ਨੂੰ ਧੱਕਾ ਲਾਇਆ, ਥੋੜ੍ਹੇ ਰਿਸੋਰਸ ਪ੍ਰੋਵਾਈਡ ਕੀਤੇ। ਨਹੀਂ ਡਾਕਟਰ ਸਾਹਿਬ, ਬਹੁਤ ਇਹ ਕੰਮ ਇਸ ਤਰ੍ਹਾਂ ਦੇ ਕਰਨੇ, ਇਹ ਡਾਕਟਰ ਸਾਹਿਬ ਚੰਗੀ ਲੀਡਰਸ਼ਿਪ ਕੁਆਲਿਟੀ ਦੀ ਨਿਸ਼ਾਨੀ ਆ। ਔਰ ਇਸੇ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ 2015 ਦਾ ਬੈਸਟ ਐਗਰੀਕਲਚਰ ਲੀਡਰਸ਼ਿਪ ਦਾ ਅਵਾਰਡ ਮਿਲਿਆ ਪੂਰੇ ਦੇਸ਼ ਦੇ ਵਿੱਚੋਂ। ਇਸ ਗੱਲ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹੁਣ ਦੂਜਾ ਪੱਖ ਜਿਹੜਾ ਤੁਸੀਂ ਕਿਹਾ ਜੀ ਕਿ ਗਾਂ ਸੁਪਨੇ ਤਾਂ ਬਹੁਤ ਹੁੰਦੇ ਆ ਪਰ ਥੋੜ੍ਹੇ ਜਿਹਾ ਰਿਸੋਰਸ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਵਾ, ਉਹ ਗੱਲ ਹੋ ਰਿਹਾ ਕਿ ਪਹਿਲਾਂ ਨਾਲੋਂ ਸਾਡੇ ਰਿਸੋਰਸ ਬਹੁਤ ਚੰਗੇ। ਜਿਸ ਸਾਲ ਮੈਂ ਜੁਆਇਨ ਕੀਤਾ ਸੀਗਾ ਆਪਣਾ ਸਟੇਟ ਦਾ ਜਿਹੜਾ ਬਜਟ ਸੀਗਾ ਉਹ 184 ਕਰੋੜ ਸੀਗਾ ਜੀ, ਹੁਣ 315, ਸੋ ਉੱਧਰੋਂ ਬਜਟ ਕਾਫੀ ਵਧਿਆ। ਦੂਜਾ ਜਿਹੜਾ ਕੋਸ਼ਿਸ਼ ਕੀਤੀ ਕੰਪੀਟੀਟਿਵ ਪ੍ਰੋਜੈਕਟ, ਜਿਹੜੇ ਆਪਾਂ ਪ੍ਰੋਜੈਕਟ ਪ੍ਰਪੋਜ਼ਲ ਦਿੰਦੇ ਹਾਂ ਰਿਸਰਚ ਦੇ ਅਤੇ ਉਹਨਾਂ ਤੋਂ ਪੈਸੇ ਮਿਲਦੇ ਆ, ਉਹ 34 ਦੇ ਕਰੀਬ ਸੀਗੇ ਜੀ, ਜਿਹੜੇ ਹੁਣ 65-66 ਆ। ਉਹ 'ਚ ਮੇਜਰ ਪ੍ਰੋਜੈਕਟ ਬਹੁਤ ਜ਼ਿਆਦਾ, ਜਿਹੜੇ ਸਮਾਲ ਅਤੇ ਮੀਡੀਅਮ ਪ੍ਰੋਜੈਕਟ ਹੈ ਉਹ UGC ਦੇ ਸਾਰੇ 2-3 ਨਹੀਂ ਆ, ਬਾਕੀ ਮੇਜਰ ਪ੍ਰੋਜੈਕਟ ਉਹ ਪੈਸੇ ਕਾਫੀ ਲੈਂਦੇ। ਫਿਰ ਆਪਣੇ ਸੀਡ ਪ੍ਰੋਡਕਸ਼ਨ ਨਾਲ ਪੈਸੇ ਆਉਂਦੇ ਆ, ਜਿਸ ਸਾਲ ਮੈਂ ਜੁਆਇਨ ਕਰ ਕੀਤਾ ਸੀਗਾ 50,000 ਕੁਇੰਟਲ ਸੀਗਾ, ਉਹ ਪਿਛਲੇ ਸਾਲ 64,000 ਕੁਇੰਟਲ ਸੀਗਾ ਐਰਕਾਂ ਦੀ। ਉਦੋਂ ਪਿਛਲੇ ਸਾਲ 66,000 ਸੀ, ਪਿਛਲੇ ਸਾਲ ਕਣਕ ਦਾ ਝਾੜ ਕੱਟ ਕਰਕੇ 64,000 ਹੋ ਗਿਆ ਐਰਕਾਂ ਦੀ। ਫਿਰ ਮੈਂ ਰੱਖਿਆ ਅਸੀਂ 66 ਤੱਕ ਪਹੁੰਚਾਂਗੇ ਅਲਟੀਮੇਟਲੀ, ਹੋਰ ਦੋ 4 ਸਾਲਾਂ 'ਚ ਪਰਮਾਤਮਾ ਮੇਹਰ ਰੱਖੇ ਅਤੇ 70 ਤੱਕ ਵੀ ਜਾਵਾਂਗੇ। ਨਰਸਰੀ ਆਪਾਂ ਦਿੰਦੇ ਹਾਂ 1 ਲੱਖ ਸੀਗੀ, ਉਹ ਵੱਧ ਕੇ 4 ਸਾਲਾਂ ਦੇ 'ਚ 2.5 ਲੱਖ ਹੋ ਗਈ। ਚੰਗੀ ਖੇਤੀ ਜਿਹੜਾ ਆਪਣਾ ਜਿਹਦਾ ਤੁਸੀਂ ਰਸਾਲੇ ਨਾਲ ਰਹਿ ਜੇ, 1 ਲੱਖ ਸੀ ਜਦੋਂ ਮੈਂ ਜੁਆਇਨ ਕੀਤਾ ਸੀਗਾ, ਉਹ ਪਿਛਲੇ ਸਾਲ 2.5 ਲੱਖ ਸੀਗੇ। ਐਰਕਾਂ ਦੀ ਕਹਿ ਰਿਹਾ ਕਿ 2 ਲੱਖ ਤੋਂ ਵੱਧ ਗਿਆ ਵਾ, ਪਰ ਅਜੇ ਅੰਕੜੇ ਨਹੀਂ ਆਏ ਮੇਰੇ ਕੋਲ। ਸੋ ਇਹ ਕੋਸ਼ਿਸ਼ ਕੀਤੀ ਕਿ ਇੱਧਰੋਂ ਹੀ ਪੈਸੇ ਆਉਣ, ਗੌਰਮੈਂਟ ਕੋਲੋਂ ਪੈਸੇ ਜ਼ਿਆਦਾ ਲੈ ਜਾਣ, ਕੰਪੀਟੀਟਿਵ ਪ੍ਰੋਜੈਕਟ ਵੀ ਜ਼ਿਆਦਾ ਹੋਣ। ਸੋ ਉਸ ਹਿਸਾਬ ਦੇ ਨਾਲ ਥੋੜ੍ਹੇ ਬਹੁਤੇ ਜਿੰਨੇ ਕੁ ਵਸੀਲੇ ਇਕੱਠੇ ਕੀਤੇ ਆ। ਪਰ ਜੇ ਸੁਪਨੇ ਵਾਲੇ ਪਾਸੇ ਆਈਏ ਤਾਂ ਉਹ ਮੈਂ ਵਸੀਲਿਆਂ ਨੂੰ ਥੋੜ੍ਹਾ ਜਿਹਾ ਅੱਗੇ ਜਾਣਾ ਚਾਹੁੰਦਾ ਵਾਂ। ਜਿਸ ਤਰੀਕੇ ਨਾਲ ਹੁਣ ਚੱਲ ਰਿਹਾ ਆਪਣਾ ਮੌਸਮ, ਆਮ ਤੌਰ 'ਤੇ ਆਪਾਂ ਕਹਿੰਦੇ ਕਲਾਈਮੇਟ ਚੇਂਜ, ਮੈਂ ਉਹਨੂੰ ਕਲਾਈਮੇਟ ਸ਼ੌਕ ਕਹਿ ਰਿਹਾ ਵਾਂ। ਕਲਾਈਮੇਟ ਚੇਂਜ 'ਤੇ ਜਿਉਂ ਦੁਨੀਆ ਬਣੀ ਆ, ਕਦੀ ਆਈਸ ਏਜ ਆ ਗਈ ਅਤੇ ਕਦੀ ਆਈਸ ਏਜ ਤੋਂ ਫਿਰ ਗਰਮੀ ਆ ਗਿਆ, ਫਾਨਾ ਐਂਡ ਫਲੋਰਾ ਜਾਨਵਰ ਅਤੇ ਪਸ਼ੂ ਪੰਛੀ ਅਤੇ ਆਪਣੇ ਬੂਟੇ ਪਲਾਂਟਸ ਉਹ ਅਡਾਪਟ ਕਰਦੇ ਆ ਜੀ ਡਾਕਟਰ ਸਾਹਿਬ। ਇਹ ਜਿਹੜੀ ਇੱਕਦਮ ਚੇਂਜ ਆ ਰਹੀ ਹੈ ਨਾ, ਇਹਨੂੰ ਅਡਾਪਟ ਕਰਨਾ ਬਹੁਤ ਔਖਾ ਰਿਹਾ। ਇਹ ਲਈ ਜ਼ਰੂਰੀ ਇਹ ਆ ਕਿ ਆਪਣੇ ਯੂਨਿਟਸ ਨੇ ਕੰਮ ਅੱਗੇ ਕੀਤਾ, ਥੋੜ੍ਹਾ ਬਹੁਤਾ ਰਿਸੋਰਸ, ਬਟ ਵੀ ਨੀਡ ਏ ਬਿਗ ਚੈਂਬਰ। ਇੱਕ ਤਾਂ ਫਾਈਟੋਟੋਨ ਹੁੰਦਾ, ਛੋਟੇ ਛੋਟੇ ਆਪਣੇ ਗਰੋਥ ਚੈਂਬਰ ਬਹੁਤ ਜ਼ਿਆਦਾ ਵਾ, ਇੱਕ ਬਹੁਤ ਵੱਡਾ ਜੀ ਮੇਰੇ ਖਿਆਲ 100 ਕਰੋੜ ਚਾਹੀਦਾ ਹੋਊਗਾ ਉਹਦੇ ਲਈ, ਜਿਹਦੇ 'ਚ ਅਸੀਂ ਟੈਂਪਰੇਚਰ ਕੰਟਰੋਲ ਕਰ ਸਕੀਏ, ਰੈਲੇਟਿਵ ਹਿਊਮਿਡਿਟੀ ਕੰਟਰੋਲ ਕਰ ਸਕੀਏ, ਕਾਰਬਨ ਡਾਈਆਕਸਾਈਡ ਵੀ ਕੰਟਰੋਲ ਕਰ ਸਕੀਏ। ਸੋ ਉਹ ਇੱਕ ਬਹੁਤ ਵੱਡਾ ਸੁਪਨਾ ਵਾ। ਸੋ ਨਬਾਰਡ ਨੂੰ ਅਪਰੋਚ ਕਰ ਰਹੇ, ਉੱਧਰੋਂ ਪੈਸੇ ਲੈਣ ਦੀ ਕੋਸ਼ਿਸ਼ ਕਰਾਂਗੇ। ਦੂਜਾ ਸੁਪਨਾ ਇਹ ਹੈ ਕਿ ਨੈਨੋ ਟੈਕਨੋਲੋਜੀ, ਬਾਇਓ ਟੈਕਨੋਲੋਜੀ, ਸੈਂਸਰ ਬੇ ਟੈਕਨੋਲੋਜੀ, ਇਹਨਾਂ ਸਾਰਿਆਂ ਨੂੰ ਜਿੰਨਾ ਸਟਰੈਂਥਨ ਕੀਤਾ ਜੀ ਅੱਗੇ ਕਰ ਰਹੇ ਹਾਂ। ਇਹ ਮੇਰੇ ਖਿਆਲ ਅਸੀਂ ਸਾਨੂੰ ਇਹਦੇ ਲਈ ਬਹੁਤ ਜ਼ਿਆਦਾ ਉਹਨੇ ਰਿਸੋਰਸ ਨਹੀਂ ਚਾਹੀਦੇ ਜਿੰਨੇ ਉਹ ਵੱਡੇ ਚੈਂਬਰ ਲਈ ਚਾਹੀਦੇ ਆ। ਇਹਨਾਂ ਨੂੰ ਸਟਰੋਂਗ ਕਰਨਾ ਔਰ ਇਹਨਾਂ ਨੂੰ ਜਿਹੜਾ ਕਨਵੈਨਸ਼ਨਲ ਰਿਸਰਚ ਪ੍ਰੋਗਰਾਮ ਉਹਨਾਂ ਨਾਲ, ਨੋਰਮਲੀ ਕੀ ਹੋ ਰਿਹਾ ਕਿ ਇੱਕ ਬਾਇਓਟੈਕਨੋਲੋਜੀ ਲੈ ਲਓ ਤੁਸੀਂ, ਉਹ ਥਰੈਟੀਕਲ ਕੰਮ ਜ਼ਿਆਦਾ ਕਰ ਰਿਹਾ, ਨਾਲ ਇੰਟੈਗਰੇਟ ਨਹੀਂ ਹੋ ਰਹੇ। ਸੋ ਇੰਟੈਗਰੇਟ ਕਰਨ ਦੀ ਕੋਸ਼ਿਸ਼ ਕਰ ਰਹੇ। ਸੋ ਡਾਕਟਰ ਸਾਹਿਬ ਵਾਹਿਗੁਰੂ ਕਰੇ ਤੁਹਾਡੇ ਸੁਪਨੇ ਜਿੱਡੇ ਵੱਡੇ ਸਾਫ਼ ਸੁਥਰੇ ਔਰ ਲੋਕ ਹਿਤੈਸ਼ੀ ਆ ਇਹ ਜ਼ਰੂਰ ਪੂਰੇ ਹੋਣਗੇ। ਮੈਂ ਇਸ ਗੱਲ ਦੀ ਦੁਆ ਵਾਹਿਗੁਰੂ ਅੱਗੇ ਕਰਦਾ। ਇਸ ਤੋਂ ਪਹਿਲਾਂ ਕਿ ਅਗਲਾ ਸਵਾਲ ਡਾਕਟਰ ਸਾਹਿਬ ਨੂੰ ਕਰੀਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਪੜ੍ਹਦੇ ਆ, ਉਹਨਾਂ ਵਿਦਿਆਰਥੀਆਂ ਦੀ ਪ੍ਰਤੀਨਿਧਤਾ ਕਰਦੀ ਸਾਡੀ ਇੱਕ ਵਿਦਿਆਰਥਣ ਸ਼ਰਨਦੀਪ ਕੌਰ, ਡਾਕਟਰ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੀ? ਅਸੀਂ ਕੈਮਰੇ ਦੇ ਵਿੱਚ ਬੰਦ ਕੀਤਾ, ਸੁਣਦੇ ਹਾਂ ਸ਼ਰਨਦੀਪ ਕੌਰ। ਮੈਨੂੰ ਇਹ ਕਹਿੰਦੇ ਹੋਏ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਡਾਕਟਰ ਬਲਦੇਵ ਸਿੰਘ ਢਿੱਲੋਂ ਵਰਗੇ ਵਿਗਿਆਨੀ ਸਾਡੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹਨ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਸਾਡੀ ਯੂਨੀਵਰਸਿਟੀ ਨੇ ਬਹੁਤ ਹੀ ਤਰੱਕੀ ਕੀਤੀ ਹੈ। ਪਿਛਲੇ ਸਮੇਂ ਦੌਰਾਨ ਸਾਡੀ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਵਿੱਦਿਆ ਅਤੇ ਰਿਸਰਚ ਦੇ ਵਿੱਚ ਬਹੁਤ ਹੀ ਨਾਮਣਾ ਖੱਟਿਆ ਹੈ। ਪਿਛਲੇ ਸਾਲਾਂ ਦੌਰਾਨ GRE ਦੇ ਵਿੱਚ GRE ਕਲੀਅਰ ਕਰਕੇ ਸਾਡੀ ਯੂਨੀਵਰਸਿਟੀ ਦੇ ਜੋ ਸਟੂਡੈਂਟਸ ਬਾਹਰਲੀ ਯੂਨੀਵਰਸਿਟੀ ਦੇ ਵਿੱਚ ਜਿਨ੍ਹਾਂ ਨੇ ਐਡਮਿਸ਼ਨ ਲਈ ਹੈ ਉਸ ਦੀ ਦਰ ਦੇ ਵਿੱਚ ਵੀ ਵਾਧਾ ਹੋਇਆ ਹੈ, ਅਤੇ ਇਸ ਦੇ ਨਾਲ ਨਾਲ ਖੇਡਾਂ ਅਤੇ ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਵੀ ਸਾਡੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਯੂਨੀਵਰਸਿਟੀ ਦਾ ਨਾਮ ਰੋਸ਼ਨ ਕੀਤਾ ਹੈ। ਅਤੇ ਸਾਡੀ ਯੂਨੀਵਰਸਿਟੀ ਨੇ ਬਹੁਤ ਸਾਰੇ ਨਾਮੀ ਖਿਡਾਰੀ ਅਤੇ ਸੱਭਿਆਚਾਰ ਦੇ ਖੇਤਰ ਵਿੱਚ ਨਾਮਵਰ ਸ਼ਖਸੀਅਤਾਂ ਪੈਦਾ ਕੀਤੀਆਂ ਹਨ, ਅਤੇ ਡਾਕਟਰ ਬਲਦੇਵ ਸਿੰਘ ਢਿੱਲੋਂ ਦੀ ਸਰਪ੍ਰਸਤੀ ਹੇਠ ਸਾਡੀ ਯੂਨੀਵਰਸਿਟੀ ਨੇ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕੀਤੀ ਹੈ। ਸੋ ਦੋਸਤੋ, ਪ੍ਰੋਗਰਾਮ ਰੂਬਰੂ ਜਲੰਧਰ ਦੂਰਦਰਸ਼ਨ ਵੱਲੋਂ ਅਸੀਂ ਚਲਾ ਰਹੇ ਹਾਂ ਔਰ ਡਾਕਟਰ ਬਲਦੇਵ ਸਿੰਘ ਢਿੱਲੋਂ ਤੁਹਾਡੇ ਰੂਬਰੂ ਹੈ। ਸਾਡੇ ਦਰਸ਼ਕਾਂ ਦੇ ਵਿੱਚੋਂ ਇੱਕ ਵਿਦਿਆਰਥੀ ਗੁਰਸ਼ਮਿੰਦਰ ਸਵਾਲ ਕਰਨਾ ਚਾਹੁੰਦਾ। ਹਾਂਜੀ ਗੁਰਸ਼ਮਿੰਦਰ ਜੀ, ਸਤਿ ਸ਼੍ਰੀ ਅਕਾਲ ਸਰ। ਮੇਰੇ ਵੱਲੋਂ ਇੱਕ ਸਵਾਲ ਹੈ ਜੀ, ਸਾਡੇ ਦੇਸ਼ ਦੇ ਵੱਖ ਵੱਖ ਸੂਬਿਆਂ ਦੇ ਵਿੱਚ ਵੱਖ ਵੱਖ ਯੂਨੀਵਰਸਿਟੀਆਂ ਦੇ ਵਿੱਚ ਖੋਜਾਂ ਕੀਤੀਆਂ ਜਾ ਰਹੀਆਂ,
ਤੁਸੀਂ ਹੁਣ ਦੱਸਿਆ ਵੀ ਹੈ ਕਿ ਸਾਡੀ ਯੂਨੀਵਰਸਿਟੀਆਂ ਸਾਡੀ PIU ਨੇ ਹੋਰ ਵੱਖ ਵੱਖ ਯੂਨੀਵਰਸਿਟੀਆਂ ਨਾਲ ਕੰਸੋਲੀਡੇਟ ਕਰਕੇ ਖੋਜਾਂ ਨੂੰ ਖੇਤੀਬਾੜੀ ਨੂੰ ਅੱਗੇ ਲੈ ਕੇ ਆਉਂਦਾ। ਮੈਂ ਇਹ ਪੁੱਛਣਾ ਚਾਹੁੰਦਾ ਕਿ ਫਿਊਚਰ ਦੇ ਵਿੱਚ ਵੀ PIU ਹੋਰ ਕਿਸੇ ਯੂਨੀਵਰਸਿਟੀ ਨਾਲ ਕੰਸੋਲੀਡੇਟ ਕਰਕੇ ਖੋਜਾਂ ਨੂੰ ਕੰਮ ਕਰ ਰਹੀ ਹੈ ਜੀ? ਰਿਸਰਚ ਸਿਸਟਮ ਬਹੁਤ ਯੂਨੀਕ ਹੈ, ਮੈਂ ਬਹੁਤ ਫਿਰਿਆ ਤੁਰਿਆ ਜਿਸ ਤਰ੍ਹਾਂ ਡਾਕਟਰ ਜੋੜਾ ਨੇ ਦੱਸਿਆ, ਐਂਡ ਮੈਨੂੰ ਬਹੁਤ ਮਾਣ ਹੈ ਕਿ ਜਿਹੜਾ ਆਪਣਾ ਰਿਸਰਚ ਸਿਸਟਮ ਹੈ 1957 'ਚ ਪਹਿਲਾਂ ਜਿਸ ਕਰੋਹ 'ਚ ਮੈਂ ਕੰਮ ਕੀਤਾ ਆਲ ਇੰਡੀਆ ਕੋਆਰਡੀਨੇਟ ਰਿਸਰਚ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ। ਸੋ ਆਪਣਾ ਅੱਗੇ ਯੂਨੀਫਾਈਡ ਸਿਸਟਮ ਹੈ ਬਹੁਤ ਜ਼ਿਆਦਾ, ਪਰ ਉਹਨੂੰ ਹੋਰ ਨੇੜੇ ਲਿਆਉਣ ਲਈ ਮੈਨੂੰ ਹੋਰ ਤਾਂ ਕਿਸੇ ਦਾ ਪਤਾ ਨਹੀਂ, PAU ਅਤੇ HAU, IARI ਅਤੇ ਹਿਮਾਚਲ ਦੀਆਂ ਯੂਨੀਵਰਸਿਟੀਆਂ, ਡਾਇਰੈਕਟਰ ਸਰਚ ਡਾਇਰੈਕਟਰ ਐਕਸਟੈਂਸ਼ਨ ਹਰ 6 ਮਹੀਨੇ ਮਗਰੋਂ ਮਹੀਨੇ ਮੇਰੇ ਜੁਆਇਨ ਕਰਨ ਤੋਂ ਬਾਅਦ ਅਸੀਂ ਸ਼ੁਰੂ ਕੀਤਾ ਸੀਗਾ। ਬੇਸਿਕਲੀ ਮੈਂ ਡਾਕਟਰ ਖੋਖਰ ਨੇ HAU ਨਾਲ ਮਿਲ ਕੇ ਕੀਤਾ ਸੀਗਾ। ਆਪਣੇ ਸਟੂਡੈਂਟ PAG ਸਟੂਡੈਂਟ ਇੱਕ ਸਮੈਸਟਰ ਲਈ ਜਾਂਦੇ ਆ ਬਾਹਰ, ਔਰ KVK ਦਾ ਸਮਝੌਤਾ ਕਰ ਲਿਆ, ਜਿਹੜੇ ਆਪਣੇ ਬਾਰਡਰ ਦੇ KVK ਆ ਪਹਾੜਾਂ ਵਾਲੇ ਵਿਦ ਹਿਮਾਚਲ ਪ੍ਰਦੇਸ਼ KVKs, ਦੂਸਰੇ ਵਾਲੇ HAU ਦੇ ਨਾਲ। ਅਤੇ ਜਿੱਥੋਂ ਤੱਕ ਜ਼ਿਆਦਾ ਕੋਲੈਬੋਰੇਸ਼ਨ ਕੋਆਰਡੀਨੇਸ਼ਨ ਉਹਦਾ ਕੋਈ ਅੰਤ ਹੀ ਨਹੀਂ, ਜਿੰਨੀ ਕਰ ਲਾਂਗੇ ਉਨੀ ਚੰਗੀ ਗੱਲ ਹੈ, ਪਰ ਇਹ ਆਪਣੀ ਇੱਕ ਐਗਰੋ ਇਕੋਲੋਜੀ ਆ। ਮੋਸਟ ਆਫ ਦੀ ਪੰਜਾਬ ਜਿਹੜਾ ਜ਼ਿਆਦਾ ਪੰਜਾਬ ਜਿਹੜਾ ਵਾ ਉਹ ਹਰਿਆਣੇ ਨਾਲ ਰਲਦਾ ਵਾ, ਔਰ ਉੱਪਰ ਵਾਲਾ ਪੰਜਾਬ ਥੋੜ੍ਹਾ ਜਿਹਾ ਉਹ ਹਿਮਾਚਲ ਦੇ ਨਾਲ ਰਲਦਾ, ਔਰ ਕੋਆਰਡੀਨੇਸ਼ਨ ਕੋਲੈਬੋਰੇਸ਼ਨ ਜਿੰਨੀ ਹੋ ਜਾਵੇ ਉਨੀ ਥੋੜ੍ਹੀ। ਖਾਸ ਕਰਕੇ ਮੈਂ ਬਾਇਓਟੈਕਨੋਲੋਜੀ ਦੀ ਗੱਲ ਕਰੂੰਗਾ, ਜਿਹੜਾ ਕਿ ਇੱਕ ਕੰਮ ਦਾ ਮੈਨੂੰ ਕਈ ਵਾਰੀ ਅਫਸੋਸ ਹੀ ਹੁੰਦਾ, ਮੇਰੇ ਮਨ 'ਚ ਕਿ ਇੱਕ ਬਹੁਤ ਪੰਜਾਬ ਦਾ ਨੈੱਟਵਰਕ ਤਿਆਰ ਕੀਤਾ ਜਾਵੇ ਬਾਇਓਟੈਕਨੋਲੋਜੀ ਦਾ। ਥੋੜ੍ਹਾ ਜਿਹਾ ਕੰਮ ਇੱਕ ਯੂਨੀਵਰਸਿਟੀ 'ਚ ਹੋ ਰਿਹਾ, ਥੋੜ੍ਹਾ ਜਿਹਾ ਦੂਜੀ 'ਚ ਹੋ ਰਿਹਾ, ਥੋੜ੍ਹਾ ਜਿਹਾ ਤੀਜੀ 'ਚ ਹੋ ਰਿਹਾ। ਉਹ ਕੋਸ਼ਿਸ਼ ਕੀਤੀ, ਪਰ ਉਹ ਦੂਜੀਆਂ ਯੂਨੀਵਰਸਿਟੀਆਂ ਕੰਮ ਬਿਲਕੁਲ ਅਕੈਡੈਮਿਕ ਹੈ, ਜਿਹੜਾ ਕਿ ਆਪਣੇ ਨਾਲ ਰਿਲੇਟਡ ਨਹੀਂ ਇੰਨਾ ਜ਼ਿਆਦਾ, ਉਹਨੇ ਰਿਸੋਰਸ ਨਹੀਂ ਕਿ ਅਸੀਂ ਉਹਨੂੰ ਆਪਣੇ ਨੂੰ ਜੋੜਨ ਦੀ ਕੋਸ਼ਿਸ਼ ਕਰੀਏ। ਮੈਂ ਪੰਜਾਬ ਦੀ ਯੂਨੀਵਰਸਿਟੀ ਦੀ ਗੱਲ ਕਰਦਾ, ਕਿਉਂਕਿ ਉੱਥੇ ਜ਼ਿਆਦਾ ਅਕੈਡੈਮਿਕ ਵਰਕ ਹੈ, ਬਟ ਕੋਲੈਬੋਰੇਸ਼ਨ ਕੋਆਰਡੀਨੇਸ਼ਨ ਦਾ ਕੋਈ ਅੰਤ ਨਹੀਂ ਹੋਣਾ ਚਾਹੀਦਾ। ਜਿੰਨੀ ਜ਼ਿਆਦਾ ਹੋ ਜੇ, ਨੋਟ ਓਨਲੀ ਨੇੜੇ ਦੀ, ਬਾਹਰੋਂ ਬਹੁਤ ਜ਼ਿਆਦਾ ਟੈਕਨੋਲੋਜੀ ਲਿਆ ਸਕਦੇ ਹਾਂ। ਬਾਇਓਟੈਕਨੋਲੋਜੀ ਦੀ ਜਿੰਨੀ ਈਵੈਂਟਸ ਜਿਹੜੀਆਂ ਵਾ ਬਾਹਰੋਂ ਆ ਰਹੀਆਂ, ਆਪਣੇ 'ਤੇ ਪ੍ਰੈਕਟੀਕਲੀ ਉਹਨਾਂ ਨੂੰ ਆਪਾਂ ਯੂਜ਼ ਕਰ ਰਹੇ ਹਾਂ। ਦਰਜੀਤ ਜੀ, ਸਰ ਮੇਰਾ ਸਵਾਲ ਹੈ ਕਿ ਸਰ ਇੱਕ ਅਨਪੜ੍ਹ ਫਾਰਮਰ ਤੱਕ ਆਪਣੀ ਰਿਸਰਚ ਦੀ ਖੋਜ ਨੂੰ ਪਹੁੰਚਾਉਣ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਿਹੜੇ ਕਿਹੜੇ ਮੈਥਡਸ ਨੂੰ ਅਪਣਾ ਰਹੀ ਹੈ, ਕਮਿਊਨੀਕੇਸ਼ਨ ਦੇ ਤਰੀਕਿਆਂ ਨੂੰ ਅਪਣਾ ਰਹੀ ਆ, ਭਾਵੇਂ ਉਹ ਪ੍ਰਿੰਟ ਮੀਡੀਆ ਹੋਵੇ ਜਾਂ ਫੋਕ ਥੀਏਟਰ ਜਾਂ ਕੁਝ ਕੁਝ ਵੀ ਇਹੋ ਜਿਹੀ ਚੀਜ਼ ਆ, ਅਤੇ ਅੱਗੇ ਕੀ ਕੁਛ ਕਰਨ ਦੇ ਉਪਰਾਲੇ ਹਜੇ ਚੱਲ ਰਹੇ ਨੇ? ਤਰੀਕੇ ਤਾਂ ਆਪਾਂ ਸਾਰੇ ਹੀ ਅਪਣਾ ਰਹੇ ਹਾਂ, ਭਾਵੇਂ TV, ਭਾਵੇਂ ਰੇਡੀਓ, ਭਾਵੇਂ ਪ੍ਰਿੰਟ ਮੀਡੀਆ ਵਾ, ਭਾਵੇਂ ਆਪਣੇ ਕਿਸਾਨ ਮੇਲੇ ਆ, ਫੀਲਡ ਡੇਜ਼ ਆ, ਡੈਮੋਸਟ੍ਰੇਸ਼ਨ ਹੈ, ਪਰ ਇਹਨਾਂ ਨੂੰ ਹਰ ਪਾਸੇ ਹੀ ਬਹੁਤ ਸਟਰੈਂਥਨ ਕਰਨ ਦੀ ਜ਼ਰੂਰਤ ਹੈ। ਹੁਣ ਈਵਨ ਫੋਨ ਦੇ ਉੱਤੇ ਹੀ ਆਪਾਂ ਵਟਸਐਪ ਦੇ ਥਰੂ ਔਰ ਮੋਬਾਈਲ ਦੇ ਥਰੂ 125,000 ਦੇ ਨਾਲ ਕਨੈਕਟਡ ਹਾਂ, ਇੰਟਰਨੈੱਟ ਆਪਾਂ 48,000 ਦੇ ਨਾਲ ਕਰੀਬ ਕਨੈਕਟਡ ਹਾਂ। ਚੰਗੀ ਖੇਤੀ ਦਾ ਪਹਿਲਾਂ ਦਸਤਾ, ਚੰਗੀ ਖੇਤੀ, ਪ੍ਰੋਗਰੈਸਿਵ ਫਾਰਮਿੰਗ, 1,00,000 ਤੋਂ ਵੱਧ ਕੇ 2,00,000 ਸਰਕੂਲੇਸ਼ਨ ਹੋ ਗਈ ਪਿਛਲੇ 4 ਸਾਲਾਂ ਦੇ ਵਿੱਚ। ਪਰ ਹੁਣ ਜ਼ਰੂਰਤ ਇਹ ਆ, ਇੱਕ ਤਾਂ ਨਵੀਂ ਤੋਂ ਨਵੀਂ ਟੈਕਨੋਲੋਜੀ ਆ ਰਹੀ ਹੈ, ਨੰਬਰ 2 ਜਿਸ ਤਰ੍ਹਾਂ ਕਲਾਈਮੇਟ ਦੇ 'ਚ ਖਲਬਲੀ ਮੱਚ ਰਹੀ ਆ, 12 ਮਹੀਨੇ ਹਰਿਆਵਲ ਹੋਣ ਕਰਕੇ ਕੀੜੇ ਮਕੌੜਿਆਂ ਦਾ, ਬਿਮਾਰੀਆਂ ਦਾ ਜਿਹੜਾ ਹਮਲਾ ਵਾ ਉਹ ਜ਼ਿਆਦਾ ਹੋ ਰਿਹਾ ਵਾ, ਚੁਣੌਤੀਆਂ ਬਹੁਤ ਦਿਨੋਂ ਦਿਨ ਵੱਧ ਰਹੀਆਂ ਵਾ। ਇਸ ਕਰਕੇ ਇਹ ਸਾਰੇ ਭਾਵੇਂ TV ਆ, ਭਾਵੇਂ ਰੇਡੀਓ, ਭਾਵੇਂ ਅਖਬਾਰਾਂ, ਭਾਵੇਂ ਆਪਣੇ ਰਸਾਲੇ ਆ, ਭਾਵੇਂ ਫੀਲਡ ਇਜ਼, ਭਾਵੇਂ ਕਿਸਾਨ ਮੇਲਾ, ਸਾਰਿਆਂ ਨੂੰ ਹੋਰ ਜਿੰਨਾ ਵੀ ਸਟਰੈਂਥਨ ਕਰ ਲਈਏ ਉਨਾ ਹੀ ਚੰਗਾ ਵਾ। ਔਰ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਸਿਰਫ ਲੁਧਿਆਣੇ ਮੇਲਾ ਲੱਗਦਾ ਸੀਗਾ, ਡਾਕਟਰ ਖੇਮ ਸਿੰਘ ਗਿੱਲ ਨੇ ਬਾਹਰ ਰੀਜਨ ਸਾਸਟੇਸ਼ਨ ਗੁਰਦਾਸਪੁਰ ਬਠਿੰਡੇ ਔਰ ਬੱਲਵਾਲ ਸੌਂਕੜੀ ਸ਼ੁਰੂ ਕੀਤਾ ਸੀ, ਬਾਅਦ 'ਚ ਫਰੀਦਕੋਟ ਸ਼ੁਰੂ ਹੋ ਗਿਆ, ਫਿਰ ਮੇਰੇ ਆਉਣ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਲਾਉਣਾ ਸ਼ੁਰੂ ਕੀਤਾ। ਸੋ ਮੇਲੇ ਇੱਕ ਬਹੁਤ ਅੱਛਾ ਸਾਧਨ ਹੈ, ਕਿ ਮੇਲਿਆਂ 'ਚ ਫਾਇਦਾ ਹੈ ਕਿ ਅਸੀਂ ਕਿਸਾਨਾਂ ਕੋਲੋਂ ਉਹਨਾਂ ਦੇ ਵਿਚਾਰ ਵੀ ਸੁਣ ਲੈਂਦੇ ਹਾਂ। ਹੁਣ ਇੱਥੋਂ ਤਾਂ ਨੋਰਮਲੀ ਇੱਕ ਪੱਖਸੜ ਗੱਲਬਾਤ ਹੁੰਦੀ ਹੈ TV ਦੇ ਥਰੂ ਜੀ। ਡਾਕਟਰ ਸਾਹਿਬ, ਇੱਕ ਹੋਰ ਵਿਦਿਆਰਥੀ ਸਾਡਾ ਮਨਦੀਪ ਸਹਿਜ। ਸਤਿ ਸ਼੍ਰੀ ਅਕਾਲ ਸਰ, ਮੈਂ ਪੱਤਰਕਾਰੀ ਦਾ ਇੱਕ ਵਿਦਿਆਰਥੀ ਹਾਂ। ਸਰ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕਿਸਾਨਾਂ ਦੇ ਅਸਲੀ ਮੁੱਦੇ ਨੇ ਜਾਂ ਕਿਸਾਨਾਂ ਦੀਆਂ ਜੋ ਸਮੱਸਿਆਵਾਂ ਨੇ, ਕੀ ਉਹ ਮੀਡੀਆ, ਖਾਸ ਕਰਕੇ ਜਿਹੜਾ ਪ੍ਰਾਈਵੇਟ ਮੀਡੀਆ ਹੈ, ਉਹ ਚੰਗੀ ਤਰ੍ਹਾਂ ਨਾਲ ਪੇਸ਼ ਕਰ ਰਿਹਾ ਲੋਕਾਂ ਦੇ ਸਾਹਮਣੇ ਕਿ ਨਹੀਂ ਕਰ ਰਿਹਾ? ਦੇਖੋ, ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਵੀ ਚੀਜ਼ ਨੂੰ ਆਈਸੋਲੇਸ਼ਨ 'ਚ ਨਹੀਂ ਵੇਖ ਸਕਦੇ। ਪ੍ਰਾਈਵੇਟ ਮੀਡੀਆ ਨਹੀਂ, ਮੈਂ ਪ੍ਰਾਈਵੇਟ ਸੈਕਟਰ ਦੀ ਗੱਲ ਕਰੂੰਗਾ। ਪ੍ਰਾਈਵੇਟ ਸੈਕਟਰ ਵਾਲਿਆਂ ਦੇ ਨਾਲ ਪੈਸੇ ਵੀ ਕਮਾਉਣੇ, ਕਿਉਂ? ਉਹਨੂੰ ਤਨਖਾਹ ਮਿਲਣੀ ਹੈ। ਮੈਨੂੰ, ਮੈਂ ਕੰਮ ਕਰਾਂ ਜਾਂ ਨਾ ਕਰਾਂ, ਮੈਨੂੰ ਪੈਸੇ ਮਿਲਣੇ, ਉਹਨਾਂ ਨੂੰ ਕੰਮ ਕਰਨਾ ਪੈਣਾ ਵਾ ਅਤੇ ਪੈਸੇ ਵੀ ਕਮਾਉਣੇ ਪੈਣੇ ਆ। ਸੋ ਹੁਣ ਇਹ ਪ੍ਰਾਈਵੇਟ ਸੈਕਟਰ ਮੇ ਵੀ ਉਹਨਾਂ ਨੂੰ ਕੋਈ ਬੈਲੈਂਸ ਰੱਖਣਾ ਪੈਂਦਾ ਵਾ, ਕਿਸ ਤਰੀਕੇ ਨਾਲ ਕਿਹੜੀ ਚੀਜ਼ ਨੂੰ ਪੇਸ਼ ਕਰਨਾ ਵਾ। ਔਰ ਉਹਦੇ 'ਚ ਕਈ ਵਾਰੀ ਇਹ ਵੀ ਰਹਿੰਦਾ, ਕੋਈ ਚੀਜ਼ ਜਿਹੜੀ ਆ
ਉਹ ਚਾਹੁੰਦੇ ਸਾਡਾ ਵਿਊਰਸ਼ਿਪ ਵਧੇ, ਉਸ ਉਹ ਬੈਲੈਂਸ ਨਹੀਂ ਕਾਇਮ ਰਹਿੰਦਾ। ਸੋ ਤੁਹਾਡਾ ਸਵਾਲ ਕਾਫੀ ਔਖਾ, ਮੇਰਾ ਖਿਆਲ ਮੈਂ ਥੋੜ੍ਹਾ ਜਿਹਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੀ ਮਨਦੀਪ ਜੀ, ਅੱਗੇ ਸਾਡੇ ਹੋਰ ਵਿਦਿਆਰਥੀ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਸਰ ਸਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਰੀਜਨਲ ਕੈਂਪਸ ਦਾ ਵਿਦਿਆਰਥੀ ਹਾਂ, ਅਤੇ ਮੇਰਾ ਸਵਾਲ ਸਰ ਤੁਹਾਡੇ ਤੋਂ ਇਹ ਆ ਕਿ ਜਿਵੇਂ ਕਿ ਸਾਡੀ ਜਿਹੜੀ ਖੇਤੀਬਾੜੀ ਆ ਉਹ ਇਕੋਨਮੀ ਦਾ ਇੱਕ ਹਿੱਸਾ ਆ, ਬਹੁਤ ਵੱਡਾ ਹਿੱਸਾ, ਅਤੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਉਹ ਬਾਹਰ ਨੂੰ ਰੁੱਖ ਕਰ ਰਹੇ ਆ, ਅਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਨੌਜਵਾਨ ਦੇ ਨਾਲ ਤੁਸੀਂ ਮਿਲਦੇ ਆ ਜਾਂ ਕਾਲਜ ਦੇ ਵਿੱਚ ਯੂਨੀਵਰਸਿਟੀ ਤੁਸੀਂ ਆਪਣੇ ਜਿਹੜੇ ਜਿਨ੍ਹਾਂ ਨਾਲ ਰੂਬਰੂ ਹੁੰਦੇ ਹੋ, ਅਤੇ ਉਹਨਾਂ ਨੂੰ ਦੇਖ ਕੇ ਕੀ ਲੱਗਦਾ ਕਿ ਉਹ ਖੇਤੀਬਾੜੀ ਨੂੰ ਅੱਗੇ ਵਧਾਉਣਗੇ ਕਿ ਜਾਂ ਉਹਨਾਂ ਨੂੰ ਜਿਹੜਾ ਕਿ ਉਸ ਚੀਜ਼ ਦਾ ਥੋੜ੍ਹਾ ਜਿਹਾ ਘਾਟਾ ਮਹਿਸੂਸ ਹੋਏਗਾ? ਦੇਖੋ, ਖੇਤੀ 'ਤੇ ਡਿਪੈਂਡੈਂਸ ਜਿਹੜੀ ਆ, ਨਿਰਭਰਤਾ ਜਿਹੜੀ ਆ, 55-60% ਨੈਸ਼ਨਲ ਲੈਵਲ 'ਤੇ ਪੰਜਾਬ ਦੇ ਵਿੱਚ ਹੀ ਥੋੜ੍ਹੀ ਜਿਹੀ ਘੱਟ ਆ, ਪਰ ਜਿਹੜੀ ਗਰੋਸ ਡੋਮੈਸਟਿਕ ਪ੍ਰੋਡਕਟ GDP ਜਾਂ ਮੋਟੇ ਲਫ਼ਜ਼ਾਂ ਆਪਾਂ ਆਮਦਨ ਕਹਿ ਸਕਦੇ ਹਾਂ, ਉਹ ਬਹੁਤ ਘੱਟ ਹੈ। ਸੋ ਪਾੜਾ ਜਿਹੜਾ ਬਹੁਤ ਜ਼ਿਆਦਾ ਵੱਧ ਰਿਹਾ। ਖੇਤੀ ਦਾ ਕੰਮ ਔਖਾ ਵਾ, ਬਾਹਰ ਕਰਨਾ ਵਾ, ਰੱਬ 'ਤੇ ਨਿਰਭਰ ਹੈ, ਪਤਾ ਨਹੀਂ ਕਦੋਂ ਮੀਂਹ ਪੈਣਾ। ਜੇ ਕੋਈ ਨੌਕਰੀ ਕਰ ਰਿਹਾ ਜਾਂ ਇੰਡਸਟਰੀ ਕਰ ਰਿਹਾ, ਇੰਡਸਟਰੀ ਦੇ ਵਿੱਚ ਆ, ਉਹਨੇ ਅੰਦਰ ਕੰਮ ਕਰਨਾ ਵਾ, ਤਨਖਾਹ ਪੱਕੀ ਆ, ਉਹ ਨਹੀਂ ਜੋ ਉੱਧਰ ਡਰ ਹੈ ਇੱਧਰ ਡਰ ਨਹੀਂ। ਇਸ ਕਰਕੇ ਜਿੱਥੇ ਵੀ ਤਰੱਕੀ ਹੋਈ ਆ ਵਰਲਡਵਾਈਡ, ਉੱਥੇ ਪਾਪੂਲੇਸ਼ਨ ਜਿਹੜੀ ਆ ਉਹ ਖੇਤੀ ਤੋਂ ਪਰੇ ਹਟੀ ਹੈ। ਪੱਛਮੀ ਮੁਲਕਾਂ ਦੇ ਵਿੱਚ 4-5% ਡਿਪੈਂਡੈਂਸ ਹੈ ਐਗਰੀਕਲਚਰ ਉੱਤੇ, ਬਾਕੀ ਸਾਰੀ ਦੂਜੇ ਪਾਸੇ ਜਾ ਰਹੀ, ਪਰ ਆਪਾਂ ਪੱਛਮੀ ਮੁਲਕਾਂ ਨੂੰ ਅੱਖਾਂ ਮੀਟ ਕੇ ਨਹੀਂ ਗੇ ਫਾਲੋ ਕਰ ਸਕਦੇ, ਜਿਹੜਾ ਕਿ ਅੱਜ ਕੱਲ੍ਹ ਮੀਡੀਆ 'ਚ ਕੁਛ ਹੱਦ ਤੱਕ ਹੋ ਰਿਹਾ, ਗੁਸਤਾਖੀ ਮਾਫ, ਕਿਉਂਕਿ ਇੰਨਾ ਆਪਾਂ ਰੁਜ਼ਗਾਰ ਇੱਕਦਮ ਪੈਦਾ ਨਹੀਂ ਕਰ ਸਕਦੇ, ਸਲੋਲੀ ਨੂੰ ਸਲੋਲੀ ਉਸ ਪਾਸੇ ਜਾਵਾਂਗੇ। ਨੰਬਰ 2 ਜਿਹੜਾ ਆਮ ਤੌਰ 'ਤੇ ਕਹਿ ਦਿੰਦੇ ਕਿ ਆਪਣੇ ਬੱਚੇ ਜਿਹੜੇ ਆ ਉਹ ਬਾਹਰ ਜਾ ਰਹੇ ਜਾਂ ਖੇਤੀ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ, ਇਹ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਿਹੜੀ ਯੂਨੀਵਰਸਿਟੀ ਦੀ ਪੜ੍ਹਾਈ ਆ ਉਹ ਇਸ ਕੰਮ ਲਈ ਨਹੀਂ ਕਿ ਜਾ ਕੇ ਮੁੜ ਕੇ ਖੇਤੀ ਕਰੇ। ਯੂਨੀਵਰਸਿਟੀ ਪੜ੍ਹਾਈ ਜਿਹੜੀ ਆ ਹੋਰ ਕੰਮ ਦੀ ਖੋਜ ਕਰਨੀ ਜਾਂ ਹੋਰ ਇਸ ਤਰੀਕੇ ਨੌਕਰੀ ਕਰਨੀ ਆ, ਹਾਂ BSc ਕਰਕੇ ਨੌਕਰੀ ਕੀਤੀ ਜਾ ਸਕਦੀ, ਪਰ ਅਸੀਂ ਉਸ ਕੰਮ ਦੇ ਹੋਰ ਕੋਰਸ ਬਹੁਤ ਚਲਾਉਂਦੇ ਹਾਂ, ਡਿਪਲੋਮਾ ਟਾਈਪ, ਹਾਰਟੀਕਲਚਰ ਸੁਪਰਵਾਈਜ਼ਰ ਜਾਂ ਹੋਰ ਵੀ ਬਹੁਤ ਜ਼ਿਆਦਾ। ਅਤੇ ਬਾਹਰ ਜੇ ਜਿਸ ਪਾਸੇ ਵੀ ਇਕੋਨਮੀ ਅੱਛੀ ਆ ਉੱਧਰ ਅਟਰੈਕਸ਼ਨ ਹੋਣੀ ਹੋਣੀ ਆ। ਕੋਈ ਟਾਈਮ ਸੀਗਾ ਅੱਜ ਤੋਂ 500-600 ਸਾਲ ਪਹਿਲਾਂ, 1000 ਸਾਲ ਪਹਿਲਾਂ, ਕਿ ਪੱਛਮੀ ਮੁਲਕ ਜਿਹੜੇ ਇੰਡੀਆ 'ਚ ਆਏ ਸੀਗੇ ਕਿਉਂਕਿ ਅੱਛਾ ਵਪਾਰ ਸੀਗਾ, ਸਪਾਈਸਿਸ ਨੇ ਬਹੁਤ ਵੱਡਾ ਰੋਲ ਪਲੇ ਕੀਤਾ, ਆਪਣੀ ਇਕੋਨਮੀ ਬਹੁਤ ਤਕੜੀ ਸੀਗੀ। ਅਤੇ ਹੁਣ ਜੇ ਉੱਧਰ ਇਕੋਨਮੀ ਅੱਛੀ ਆ ਤਾਂ ਕਿਉਂ ਨਾ ਜਿੱਥੇ ਅੱਛੀ ਇਕੋਨਮੀ ਉਹਦਾ ਫਾਇਦਾ ਉਠਾਇਆ ਜਾਵੇ ਜੀ। ਔਰ ਰਿਮਿਟੈਂਸ ਆਪਣੀ ਕੱਲ੍ਹ ਪਰਸੋਂ ਅਖਬਾਰਾਂ 'ਚ ਆਇਆ ਸੀਗਾ, ਇੰਡੀਆ ਇਜ਼ ਨੰਬਰ 1 ਜਿਹੜੀ ਬਾਹਰੋਂ ਆਪਾਂ ਨੂੰ ਫੋਰਨ ਐਕਸਚੇਂਜ ਆ ਰਹੀ ਹੈ, ਵੀ ਆਰ ਨੰਬਰ 1 ਜੀ। ਸੋ ਇਹਨਾਂ ਡਰਨ ਦੀ ਨਹੀਂ ਗੱਲ ਕੋਈ ਜ਼ਰੂਰੀ, ਔਰ ਜਿੱਥੋਂ ਤੱਕ ਕਿ ਵੇਖ ਕੇ ਲੱਗਦਾ ਵਾ ਆਪਾਂ ਬਹੁਤ ਅੱਛੇ ਕ੍ਰਿਟੀਸਾਈਜ਼ਰ ਹੈ, ਗੁਸਤਾਖੀ ਮਾਫ, ਬਹਿ ਜਾਂਦੇ ਡਰਾਇੰਗ ਰੂਮ 'ਚ ਅਤੇ ਗੱਲਾਂ ਕਰਦੇ US 'ਚ ਇਹ ਹੋ ਰਿਹਾ, ਚੀਨ 'ਚ ਆ ਹੋ ਰਿਹਾ, USA ਜਿੰਨੇ ਰਿਸੋਰਸ ਦੇ ਦਿਓ ਮੈਨੂੰ, ਮੈਂ PhD ਨੂੰ ਕੱਲ੍ਹ ਹੀ ਬੈਸਟ ਯੂਨੀਵਰਸਿਟੀ ਵਰਗੀ ਬਣਾ ਦੂੰਗਾ, ਜਿੰਨੇ US ਰਿਸੋਰਸ ਦੇ, ਜਿੰਨੇ ਜਰਮਨੀ 'ਚ ਆ, ਅਤੇ ਜਾਂ ਚੀਨ ਵਾਲਾ ਡੰਡਾ ਦੇ ਦਿਓ, ਸਾਰੀ ਸੋਸਾਇਟੀ ਸੁਧਰ ਜੂਗੀ, ਜੇ ਉਹਨੂੰ ਆਪਾਂ ਸੁਧਰਨਾ ਕਹਿੰਦੇ ਹਾਂ। ਗੱਲ ਇਹ ਹੈ ਬੈਲੈਂਸ ਬਿਟਵੀਨ ਫਰੀਡਮ ਰਾਈਟਸ ਐਂਡ ਡਿਊਟੀਜ਼, ਉਹ ਬੈਲੈਂਸ ਬਣਾ ਕੇ ਰੱਖ ਲਈਏ। ਜੇ ਆਪਾਂ ਸੜਕਾਂ 'ਤੇ ਜਿਸ ਤਰ੍ਹਾਂ ਲੈਫਟ ਐਂਡ ਡਰਾਈਵ ਸ਼ੁਰੂ ਕਰ ਦਈਏ, ਮੈਂ ਜਰਮਨੀ 'ਚ ਰਹਿ ਬਹੁਤ ਚਿਰ, ਮੇਰੇ 'ਤੇ ਡਿਸਿਪਲਿਨ ਥੋੜ੍ਹਾ ਜਿਹਾ ਜ਼ਿਆਦਾ ਅਸਰ ਆ, ਗੁਰਸ਼ਮਿੰਦਰ ਨੂੰ ਪਤਾ ਵੀ ਆ, ਅਤੇ ਉਹ ਥੋੜ੍ਹਾ ਜਿਹਾ ਆਪਾਂ ਨੂੰ ਉਸ ਪਾਸੇ ਵੀ ਆਉਣਾ ਚਾਹੀਦਾ ਵਾ, ਅਦਰਵਾਈਜ਼ ਆਪਾਂ ਵੀ ਆਰ ਡੂਇੰਗ ਵੈਰੀ ਵੈਲ ਜਾਂ ਠੀਕ ਹੈ ਆਪਣਾ ਇਸ ਵੇਲੇ। ਡਾਕਟਰ ਸਾਹਿਬ ਇੱਕ ਸਵਾਲ ਹੋਰ ਹੈ ਜੀ, ਕਿਰਨ। ਸਰ ਮੇਰਾ ਕੁਐਸਚਨ ਹੈ ਕਿ ਐਜੂਕੇਸ਼ਨ, ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਚੁੱਕੀ ਹੈ ਕਿ ਟੀਚਰਸ ਟੈਕਨੋਲੋਜੀ ਔਰ ਐਜੂਕੇਸ਼ਨ ਨੂੰ ਕਿੱਦਾਂ ਸਿੰਕਰੋਨਾਈਜ਼ ਕਰਨ ਸਟੂਡੈਂਟਸ ਦੇ ਫਿਊਚਰ ਨੂੰ ਬੈਟਰ ਬਣਾਉਣ ਲਈ, ਕਿ ਉਹ ਕਰ ਵੀ ਰਹੇ ਨੇ? ਬੇਟੇ ਕਿਸੇ ਹੱਦ ਤੱਕ ਤਾਂ ਕਰ ਰਹੇ ਆ ਅਤੇ ਕਿਸੇ ਹੱਦ ਤੱਕ ਨਹੀਂ ਕਰ ਰਹੇ, ਨਾ ਤਾਂ ਆਪਾਂ ਕੋਈ ਰਿਸੋਰਸ, ਜਿਸ ਤਰ੍ਹਾਂ ਰਿਸੋਰਸ ਦੀ ਗੱਲ ਕੀਤੀ ਆ। ਨੰਬਰ 2, ਵੀ ਐਜ਼ ਅ ਨੇਸ਼ਨ ਆਰ ਨੋਟ ਐਜ਼ ਮਚ ਡਿਸਿਪਲਿਨਡ ਐਂਡ ਡੈਡੀਕੇਟਡ, ਗੁਸਤਾਖੀ ਮਾਫ, ਮੈਂ ਇੰਡੀਆ ਨੂੰ ਨਹੀਂ ਕ੍ਰਿਟੀਸਾਈਜ਼ ਕਰ ਰਿਹਾ, ਆਪਣੇ ਚੰਗੇ ਮਾੜੇ ਸਾਰੇ ਤਰ੍ਹਾਂ ਦੇ ਬੰਦੇ ਹੈਗੇ ਆ, ਜਿਹੜੇ ਚੰਗੇ ਕੌਮਾਂ ਵੀ ਆ ਉੱਥੇ ਵੀ ਪ੍ਰੀਜ਼ਨਸ ਹੈਗੇ, ਉੱਥੇ ਜੇਲ੍ਹਾਂ ਹੈਗੀਆਂ ਵਾ, ਪਰ ਉੱਥੇ ਕੁਛ ਥੋੜ੍ਹਾ ਜਿਹਾ ਵਰਕ ਕਲਚਰ, ਡਿਵੋਸ਼ਨ ਜਾਂ ਡਰ ਕੁਛ ਵੀ ਕਹਿ ਲਓ, ਉਹ ਥੋੜ੍ਹਾ ਜਿਹਾ ਜ਼ਿਆਦਾ ਵਾ। ਬਟ ਐਟ ਦੀ ਸੇਮ ਟਾਈਮ ਇਹ ਕਹਿ ਲਓ ਕਿ ਮੈਂ ਏਜ ਜਾਂ ਬੁੱਢਾ ਵਾਂ, ਪਾਵਰ ਪਲੇਨ ਪ੍ਰਜੈਂਟੇਸ਼ਨ ਆ, ਮੈਨੂੰ ਕਈ ਵਾਰੀ ਇਹ ਮਹਿਸੂਸ ਹੁੰਦਾ ਕਿ ਪਤਾ ਨਹੀਂ ਗਲਤ ਪਾਸੇ ਜਾ ਰਹੇ, ਜਦੋਂ ਮੈਂ ਪੜ੍ਹਾਉਂਦਾ ਸੀ ਸਭ ਕੁਝ ਯਾਦ ਕਰਕੇ ਆਉਂਦੇ ਸਾਂ,
ਹੁਣ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਦੇ ਵਿੱਚ ਬਿਜਲੀ ਬੰਦ ਹੋ ਜਾਵੇ ਅਤੇ ਲੈਕਚਰ ਬੰਦ ਹੋ ਜਾਂਦਾ ਉੱਥੇ। ਸੋ ਹਰ ਚੀਜ਼ ਦਾ ਬੈਲੈਂਸ ਚਾਹੀਦਾ, ਜ਼ਿਆਦਾ ਦੁੱਧ ਵੀ ਪੀ ਲਈਏ ਤਾਂ ਵੀ ਪੇਟ ਖਰਾਬ ਹੋ ਜਾਂਦਾ ਜੀ। ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਬਹੁਤ ਸਾਰੇ ਸਵਾਲ ਹੋਏ ਆ, ਹੋਰ ਵੀ ਸਵਾਲ ਕਰਨੇ ਆ ਅਸੀਂ ਅਜੇ, ਅਤੇ ਮੈਂ ਫਿਰ ਇੱਕ ਵੱਲ, ਕਿਉਂਕਿ ਰੂਬਰੂ ਤੁਹਾਡਾ ਬਲਦੇਵ ਸਿੰਘ ਹੋਰਾਂ ਦਾ, ਡਾਕਟਰ ਬਲਦੇਵ ਸਿੰਘ ਢਿੱਲੋਂ ਨੂੰ ਵੀ ਅਸੀਂ ਨਾਲ ਨਾਲ ਲੈ ਰਹੇ ਹਾਂ। ਡਾਕਟਰ ਸਾਹਿਬ, ਇੱਕ ਤਾਂ ਇਸ ਪ੍ਰੋਗਰਾਮ ਰਾਹੀਂ ਮੈਂ ਸਰਦਾਰਨੀ ਪਰਮਜੀਤ ਕੌਰ ਢਿੱਲੋਂ ਦਾ ਸਤਿਕਾਰ ਆ ਜਿਹੜਾ ਭੇਜ ਰਿਹਾ, ਕਿਉਂਕਿ ਤੁਹਾਡੀਆਂ ਸਾਰੀਆਂ ਪ੍ਰਾਪਤੀਆਂ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਪ੍ਰੋਫੈਸਰ ਪਰਮਜੀਤ ਕੌਰ ਢਿੱਲੋਂ ਇਹਨਾਂ ਦੇ ਮਿਸਿਸ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੀ ਇਕਨੋਮਿਕਸ ਦੇ ਪ੍ਰੋਫੈਸਰ ਰਹੇ ਆ। ਡਾਕਟਰ ਸਾਹਿਬ, ਹੁਣ ਗੱਲ ਇਹ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਥੋੜ੍ਹਾ ਜਿਹਾ ਲਵ ਮੈਰਿਜ ਦਾ ਰਿਵਾਜ਼ ਰਿਹਾ ਪਹਿਲਾਂ, ਮਤਲਬ ਹੁਣ ਵੀ ਥੋੜ੍ਹਾ ਥੋੜ੍ਹਾ ਹੈਗਾ, ਅਤੇ ਇਹ ਗੱਲ ਮੈਂ ਤੁਹਾਨੂੰ ਇੱਥੇ ਹੀ ਪੁੱਛ ਸਕਦਾ, ਉੱਥੇ ਪੁੱਛਣੀ ਤਾਂ ਬਹੁਤ ਮੁਸ਼ਕਿਲ ਹੈ, ਬਈ ਤੁਹਾਡਾ ਵੀ ਮਤਲਬ ਜਿਹੜਾ ਹੈਗਾ, ਕਿਉਂਕਿ ਆਮ ਲੋਕਾਂ ਨੂੰ ਵੀ ਕਿ ਜੇ ਮੈਡਮ ਵੀ ਇੱਥੇ ਪੜ੍ਹਾਉਂਦੇ ਆ, ਡਾਕਟਰ ਸਾਹਿਬ ਵੀ ਇੱਥੇ ਪੜ੍ਹੇ ਆ, ਤਾਂ ਹੋ ਸਕਦਾ ਇਹ ਲਵ ਮੈਰਿਜ ਹੋਵੇ ਜਾਂ ਇਹ। ਡਾਕਟਰ ਸਾਹਿਬ, ਇਹ ਇੱਕ ਰੂਬਰੂ ਦਾ ਸਵਾਲ ਆ, ਜੇ ਤੁਸੀਂ ਸਾਨੂੰ ਮਾੜਾ ਸਪਸ਼ਟ ਕਰ ਦਿਓ ਤਾਂ ਵਧੀਆ ਗੱਲ ਹੈ। ਲਵ ਮੈਰਿਜ ਤਾਂ ਯੂਨੀਵਰਸਿਟੀ ਬਥੇਰੀਆਂ ਹੋਈਆਂ, ਬਟ ਮੇਰੀ ਵਾਈਫ ਪੰਜਾਬੀ ਯੂਨੀਵਰਸਿਟੀ ਤੋਂ ਆ ਜੀ, ਸਾਡੀ ਅਰੇਂਜਡ ਮੈਰਿਜ ਸੀਗੀ ਜੀ। ਮੇਰੇ ਵੱਡੇ ਸਾਂਢੂ ਸਾਹਿਬ ਡਾਕਟਰ ਜੇ ਐਸ ਢਿੱਲੋਂ ਜਿਹੜੇ ਡੀਨ ਵੈਟਰੀ ਸੀਗੇ, ਉਹ ਵਿੱਚ ਵਿਚੋਲੇ ਸੀਗੇ ਜੀ। ਸੋ ਇਟ ਵਾਜ਼ ਅਰੇਂਜਡ ਮੈਰਿਜ ਜੀ। ਥੋੜ੍ਹਾ ਡਾਕਟਰ ਸਾਹਿਬ, ਹੁਣ ਮੈਡਮ ਪ੍ਰੋਗਰਾਮ ਨੂੰ ਦੇਖ ਰਹੇ ਆ, ਮੈਂ ਤਾਂ ਤੁਹਾਡੀ ਕਲਾਸ ਵਿਚਾ ਰਿਹਾ, ਵੀ ਤੁਹਾਡੀ ਨਾਲ ਘਰੇ ਕਲਾਸ ਲੱਗ ਜਾਵੇ, ਡਿਟੇਲ 'ਚ ਦੱਸੋ ਵੀ ਕਿਵੇਂ ਇਹ ਹੋਇਆ ਸਾਰਾ ਜੀ। ਦੇਖੋ, ਸਵਾਲ ਬਾਅਦ ਨੂੰ ਪਹਿਲਾਂ ਕਲਾਸ ਦੀ ਗੱਲ ਕਰਦੇ, ਕੋਈ ਦੋ ਆਦਮੀ ਦਾ ਇੱਕੋ ਜਿਹਾ ਵਿਚਾਰ ਨਹੀਂ ਹੋ ਸਕਦੇ ਜੀ। ਸੋ ਕਲਾਸ ਤਾਂ ਉਹਨਾਂ ਦੀ ਲੱਗ ਰਹੀ ਜਾਂਦਾ ਵਿਆਹ ਹੋਇਆ ਜੀ, ਉਹ ਮੇਰੀ ਕਲਾਸ ਲਾਉਂਦੇ, ਮੈਂ ਉਹਨਾਂ ਦੀ ਕਲਾਸ ਲਾਉਂਦਾ ਵਾਂ, ਉਹ ਕੋਈ ਗੱਲ ਨਹੀਂ ਗੀ। ਨਹੀਂ, ਉਹ ਪਹਿਲਾਂ ਜਿਹੜੇ ਵਿਚੋਲੇ ਸੀਗੇ ਜੀ, ਉਹਨਾਂ ਨੇ ਦੱਸ ਪਾਈ ਨੈਚੁਰਲੀ ਮੇਰੇ ਇਨਲਾਜ਼ ਨੂੰ, ਅਤੇ ਉਹ ਜਿਸ ਤਰ੍ਹਾਂ ਆਮ ਹੁੰਦਾ ਵਾ ਕਿ ਪਹਿਲਾਂ ਕੁੜੀ ਵਿਖਾ ਦਿੰਦੇ ਮੁੰਡੇ ਨੂੰ ਜੀ, ਹੁਣ ਤਾਂ ਮੈਨੂੰ ਪਤਾ ਨਹੀਂ, ਅੱਜ ਕੱਲ੍ਹ ਤਾਂ ਮੇਰੇ ਖਿਆਲ ਦੋਵੇਂ ਇਕੱਠੇ ਵੇਖਦੇ ਆ, ਅਤੇ ਉਹ ਫਿਰ ਸਾਨੂੰ ਉਹ ਲਾਇਬ੍ਰੇਰੀ 'ਚ ਕਹਿੰਦੇ ਵੀ ਆ ਜਾਓ ਤੁਸੀਂ, ਅਸੀਂ ਲਾਇਬ੍ਰੇਰੀ ਚਲੇ ਗਏ, ਹਾਂ ਪੀ ਜੀ ਲਾਇਬ੍ਰੇਰੀ 'ਚ, ਉੱਥੇ ਉਹ ਲੈ ਆਏ ਉਹਨੂੰ ਨਾਲ, ਵੇਖ ਲਿਆ ਮੈਂ ਵੀ ਠੀਕ ਹੈ ਵੀ, ਫਿਰ ਕਰਦਿਆਂ ਦੀ ਗੱਲ ਚਲੇ ਗਈ ਜੀ। ਡਾਕਟਰ ਸਾਹਿਬ ਬਹੁਤ ਸੰਗਣ ਵਾਲੀ ਗੱਲ 'ਤੇ ਆ ਗਈ। ਡਾਕਟਰ ਸਾਹਿਬ, ਤੁਸੀਂ ਮੈਕਸੀਕੋ, ਜਰਮਨੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਰਹੇ ਆ, ਇਹਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਮੈਡਮ ਨੂੰ ਫਿਰ ਤੁਹਾਡੇ ਨੌਕਰੀ ਕਰਕੇ ਇੱਥੋਂ ਦੀ ਨੌਕਰੀ ਤੋਂ ਵੀ ਮਤਲਬ ਉਹਨਾਂ ਨੂੰ ਛੁੱਟੀ ਲੈਣੀ ਪਈ ਜਾਂ ਛੱਡਣੀ ਪਈ? ਨਹੀਂ, ਉਹਨੂੰ ਬਹੁਤ ਨੁਕਸਾਨ ਹੋਇਆ। ਹਾਂਜੀ, ਉਹ ਮੈਂ ਪਹਿਲੀ ਨਹੀਂ ਜਰਮਨੀ 'ਚ ਗਿਆ 1976 ਦੇ ਵਿੱਚ ਜੀ, ਅਤੇ ਉਹਨੂੰ ਕੱਖ ਨਹੀਂ ਮਿਲਦਾ, ਹੁਣ ਹਰ ਚੀਜ਼ ਮਿਲਦੀ ਆ, ਕੱਖ ਨਹੀਂ ਸੀ ਮਿਲਦਾ, ਆਟਾ ਵੀ ਜਿਹੜਾ, ਮੈਂ 9 ਮਹੀਨੇ ਇਕੱਲਾ ਰਿਹਾ, ਜਦੋਂ ਮਿਸ ਢਿੱਲੋਂ ਆ ਗਏ ਅਤੇ ਫਿਰ ਰੋਟੀ ਰੂਟੀ ਦਾ ਪ੍ਰਬੰਧ ਉਹਨਾਂ ਨੇ ਕੀਤਾ, ਮੈਦੇ ਦੇ ਵਿੱਚ ਬ੍ਰੈਡ ਕ੍ਰੰਬਸ ਰਲਾ ਕੇ ਰੋਟੀ ਪਕਾਉਂਦੇ ਸੀ। ਸੋ ਮੈਂ ਉਹਨੂੰ ਕਿਹਾ ਵੀ ਮੈਂ ਅਪਲਾਈ ਉੱਥੇ ਕਰਨਾ ਜਿੱਥੇ ਤੂੰ ਨਾਲ ਜਾਏਂਗੇ। ਸੋ ਇਸ ਕਰਕੇ ਉਹ ਛੁੱਟੀ 'ਤੇ ਬਹੁਤ ਰਹੀ ਆ, ਐਂਡ ਮੈਂ ਜੋ ਕੁਛ ਕੀਤਾ ਵਾ, ਮਤਲਬ ਕਿ ਜੇ ਮੈਂ ਡਾਕਟਰ ਖਹਿਰਾ, ਡਾਕਟਰ ਕਾਲਕਟ ਜਾਂ ਮੇਰੇ ਟੀਚਰ ਜਿਹੜੇ ਪਹਿਲਾਂ ਨਾਂ ਲਿਆ ਵਾ, ਜਾਂ ਡਾਕਟਰ ਔਲਖ ਸਾਹਿਬ ਤੋਂ, ਔਰ ਵਿਆਹ ਤੋਂ ਬਾਅਦ ਜੋ ਕੁਛ ਵੀ ਕੀਤਾ ਵਾ, ਜੇ ਮੈਡਮ ਨਾ ਮਦਦ ਕਰਾਉਂਦੀ ਤਾਂ ਮੈਂ ਨਹੀਂ ਸੀ ਕਰ ਸਕਦਾ। ਸੋ ਡਾਕਟਰ ਸਾਹਿਬ, ਅਸੀਂ ਵੀ ਜਲੰਧਰ ਦੂਰਦਰਸ਼ਨ ਵੱਲੋਂ ਸਾਰਿਆਂ ਵੱਲੋਂ ਮੈਡਮ ਦੇ ਬਹੁਤ ਬਹੁਤ ਧੰਨਵਾਦੀ ਹਾਂ, ਉਹਨਾਂ ਦੀ ਬਹੁਤ ਕੰਟਰੀਬਿਊਸ਼ਨ ਹੈ ਤੁਹਾਡੀ ਇਸ ਇਹਨਾਂ ਪ੍ਰਾਪਤੀਆਂ ਦੇ ਵਿੱਚ, ਅਤੇ ਮੈਂ ਸਮਝਦਾ ਕਿ ਜਿਹੜੇ ਵੀ ਇੰਸਟੀਟਿਊਸ਼ਨ ਨੂੰ ਤੁਸੀਂ ਸਰਵ ਕੀਤਾ ਉਹਦੀਆਂ ਪ੍ਰਾਪਤੀਆਂ ਵਿੱਚ ਵੀ ਮੈਡਮ ਹੋਰਾਂ ਦਾ ਬਹੁਤ ਯੋਗਦਾਨ ਹੈ। ਡਾਕਟਰ ਸਾਹਿਬ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਜਿੱਥੇ ਤੁਹਾਡੇ ਵਰਗੇ ਅੰਤਰਰਾਸ਼ਟਰੀ ਪੱਧਰ ਦੇ ਵਿਗਿਆਨੀ ਪੈਦਾ ਕੀਤੇ ਆ, ਇਸ ਯੂਨੀਵਰਸਿਟੀ ਦਾ ਇਤਿਹਾਸ ਹੈ ਕਿ ਇਹਨੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਵੀ ਪੈਦਾ ਕੀਤੇ ਆ, ਚਰਨਜੀਤ ਸਿੰਘ, ਪ੍ਰਿਥੀਪਾਲ ਸਿੰਘ, ਰਮਨਦੀਪ ਸਿੰਘ, ਸਾਡੇ ਜਿਹੜੇ ਅਰਜਨ ਅਵਾਰਡੀ ਹੋਏ ਨੇ, ਪਦਮਸ਼੍ਰੀ ਹੋਏ ਚਰਨਜੀਤ ਸਿੰਘ, ਪ੍ਰਿਥੀਪਾਲ ਸਿੰਘ, ਜਿਹੜੇ ਓਲੰਪੀਅਨ ਹੋਏ ਆ। ਔਰ ਪੰਜਾਬੀ ਸਾਹਿਤ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਬਾਕੀ ਯੂਨੀਵਰਸਿਟੀਆਂ ਨਾਲੋਂ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਯੂਨੀਵਰਸਿਟੀਆਂ ਦਾ ਇਹ ਮਕਸਦ ਹੈ ਉਹਨਾਂ ਨਾਲੋਂ ਜ਼ਿਆਦਾ। ਸੰਤ ਸਿੰਘ ਸੇਖੋਂ, ਪ੍ਰੋਫੈਸਰ ਮੋਹਨ ਸਿੰਘ, ਸੁਰਜੀਤ ਪਾਤਰ ਜੀ, ਗੁਰਭਜਨ ਗਿੱਲ, ਔਰ ਇਸ ਤਰ੍ਹਾਂ ਰਣਧੀਰ ਸਿੰਘ ਚੰਦ, ਇਸ ਤਰ੍ਹਾਂ ਦੇ ਪੰਜਾਬੀ ਦੇ ਸ਼੍ਰੋਮਣੀ ਸਾਹਿਤਕਾਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਦਿੱਤੇ ਆ। ਕਲਾਕਾਰਾਂ ਦੇ ਵਿੱਚ ਜਸਵਿੰਦਰ ਭੱਲਾ, ਓਮ ਗੌਰੀ ਦੱਤ ਸ਼ਰਮਾ, ਬਾਲਮਕੰਦ ਸ਼ਰਮਾ, ਸੁਖਵਿੰਦਰ ਸੁੱਖੀ, ਬਹੁਤ ਸਾਰੇ ਕਲਾਕਾਰ ਦਿੱਤੇ ਆ। ਡਾਕਟਰ ਸਾਹਿਬ, ਇਹ ਸਾਰਾ ਕੁਛ ਤਾਂ ਵਾਪਰਿਆ ਕਿ ਸਮੇਂ ਦੇ ਵਾਈਸ ਚਾਂਸਲਰ ਸਾਹਿਬ ਨੇ, ਜਿਹਦੀ ਵੀ ਵਾਰੀ ਹੁੰਦੀ ਸੀ ਕਿ ਉਹਨਾਂ ਨੇ ਇਸ ਮਾਹੌਲ ਨੂੰ ਬਹੁਤ ਵਧੀਆ ਤਰੀਕੇ ਨਾਲ ਉਸਾਰਿਆ। ਤੁਹਾਡੇ ਵੀ ਮਨ ਦੇ ਵਿੱਚ ਸੁਪਨਾ ਹੋਏਗਾ ਕੋਈ ਨਾ ਕੋਈ ਕਿ ਤੁਸੀਂ ਇਸ ਮਾਹੌਲ ਨੂੰ ਹੋਰ ਉਸਾਰਨ ਦੇ ਵਿੱਚ ਕੋਈ ਯੋਗਦਾਨ ਪਾਉਣ ਬਾਰੇ ਸੋਚਿਆ ਹੋਵੇ ਜਾਂ ਪਾਇਆ ਹੋਵੇ ਜਾਂ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਡਾ ਕੋਈ ਪਲੈਨਿੰਗ ਹੋਵੇ? ਨਹੀਂ, ਆਦਮੀ ਸੋਚਦਾ ਤਾਂ ਬਹੁਤ ਕੁਛ ਆ, ਅਲਟੀਮੇਟਲੀ ਫਿਰ ਅਖੀਰ 'ਤੇ ਗੱਲ ਆ ਜਾਂਦੀ ਕਿ ਸਾਡੇ ਕੋਲ ਸਰੋਤ ਕਿੰਨੇ ਕੁ ਆ, ਰਿਸੋਰਸ ਕਿੰਨੇ ਕੁ ਆ ਜੀ। ਔਰ ਬਹੁਤ ਮਾਣ ਵਾਲੀ ਗੱਲ ਆ ਕਿ ਖੇਤੀਬਾੜੀ ਯੂਨੀਵਰਸਿਟੀ ਹੋਣ ਦੇ ਬਾਵਜੂਦ ਵੀ ਆਪਾਂ ਖੇਡਾਂ ਦੇ ਵਿੱਚ ਵੀ ਔਰ
ਕਲਚਰ ਵਾਲੇ ਪਾਸੇ ਵੀ ਔਰ ਲੈਂਗੁਏਜ ਸਾਹਿਤ ਵਾਲੇ ਪਾਸੇ ਵੀ ਦੋ ਤੇ ਹੀਰੇ ਤੁਸੀਂ ਇੱਥੇ ਵੀ ਖਲੋਤੇ ਜੇ ਇੱਥੇ ਜੇ ਸ਼ਰਮਾ ਜੀ ਅਤੇ ਜੋੜਾ ਸਾਹਿਬ ਡਾਕਟਰ ਨਾਲ ਸ਼ਰਮਾ ਜੀ ਹਾਂਜੀ ਸੋ ਨਹੀਂ ਓਮਕੌਰੀਦਾਰ ਸ਼ਰਮਾ ਤਾਂ ਇਸ ਸਾਰੇ ਕਾਸੇ ਦੇ ਹਾਂਜੀ ਅਤੇ ਸ਼ਰਮਾ ਦੋ ਸ਼ਰਮਾ ਐਂਡ ਸ਼ਰਮਾ ਹੋ ਗਏ ਤਿੰਨ ਜਾਣੇ ਹੋ ਗਏ ਪਰ ਮਤਲਬ ਫਿਰ ਵੀ ਕੋਸ਼ਿਸ਼ ਕਰ ਰਹੇ ਪਿਛਲੇ ਚਾਰ ਸਾਲਾਂ ਤੋਂ ਇੱਕ ਤਾਂ ਜਿੰਨੇ ਪੰਜਾਬੀ ਦੇ ਗੀਤ ਆ ਉਹਨਾਂ ਦੀ ਕਿਤਾਬ ਡਾਕਟਰ ਅਨਿਲ ਸ਼ਰਮਾ ਨੇ ਤਿਆਰ ਕੀਤੀ ਹੈ ਜੀ ਦੈਨ ਹੁਣ ਦੀ ਡੀ ਵੀ ਟੀ ਤਿਆਰ ਕਰ ਰਹੇ ਤਾਂ ਕਿ ਥੋੜ੍ਹੇ ਬਹੁਤੇ ਜਿਹੜੇ ਖੇਤੀਬਾੜੀ ਵਾਲੇ ਗੀਤ ਆ ਫਿਰ ਜਿਹੜਾ ਮਿਊਜ਼ੀਅਮ ਆ ਆਪਣਾ ਸੋਸ਼ਲਿਸਟ ਮਿਊਜ਼ੀਅਮ ਉੱਥੇ ਖੂਹ ਲਵਾਉਣਾ ਸ਼ੁਰੂ ਕਰਤਾ ਵਾ ਮੇਰੇ ਕੋਲ ਉਸ ਕਮੇਟੀ ਤੁਸੀਂ ਵੀ ਹੈਗੇ ਜੀ ਜੀ ਡਾਕਟਰ ਸਾਹਿਬ ਔਰ ਕੋਲੂ ਦਾ ਇੰਤਜ਼ਾਮ ਕਰ ਲਿਆ ਵਾ ਦਿਲ ਤਾਂ ਬਹੁਤ ਕਰਦਾ ਹੋਰ ਹੀ ਕੁਛ ਕਰੀ ਹਾਂ ਕੁਛ ਕੋਸ਼ਿਸ਼ ਕਰ ਰਹੇ ਹਾਕੀ ਨੂੰ ਪ੍ਰਮੋਟ ਕੀਤਾ ਜਾਵੇ ਆਪਣੇ ਇੱਕ ਲੇਡੀ ਨੇ ਕੰਟਰੀ ਨੂੰ ਪ੍ਰਜੈਂਟ ਕੀਤਾ ਸੀਗਾ ਲਤਾ ਮਹਾਜਨ ਜੀ ਉਹਨਾਂ ਨੇ ਪੈਸੇ ਸਾਨੂੰ ਕਾਫੀ ਦਿੱਤੇ ਆ ਉਹ ਉਹਨਾਂ ਦੇ ਹਸਬੈਂਡ ਅਤੇ ਦੋਨੋਂ ਯੂ ਐੱਸ ਏ ਦੇ ਵਿੱਚ ਅੱਜ ਕੱਲ੍ਹ ਯੂਨੀਵਰਸਿਟੀ ਨੂੰ ਪੈਸੇ ਦਿੱਤੇ ਸੋ ਮੈਂ ਉਹਨਾਂ ਦੇ ਨਾਂ ਦੇ ਉੱਤੇ ਅਸੀਂ ਇੱਕ ਹਾਕੀ ਦਾ ਟੂਰਨਾਮੈਂਟ ਕਰਾਉਣਾ ਸੋਚ ਰਹੇ ਹਾਂ ਜੀ ਸੋ ਜੀ ਤਾਂ ਬਹੁਤ ਕੁਛ ਕਰਦਾ ਪਰ ਅਲਟੀਮੇਟਲੀ ਖੇਤੀਬਾੜੀ ਪੰਜਾਬ ਦੀ ਇਹੋ ਜਿਹੇ ਮੋੜ 'ਤੇ ਆ ਕਿ ਪਹਿਲਾਂ ਧਿਆਨ ਹੀ ਉੱਧਰ ਜਾਂਦਾ ਵਾ ਫਿਰ ਮੈਂ ਇਹ ਵੀ ਕਹਿਣੋਂ ਨਹੀਂ ਚੁੱਕੂੰਗਾ ਕਿ ਜੋ ਸੋਚ ਡਾਕਟਰ ਐੱਮ ਐੱਸ ਰੰਧਾਵਾ ਦੀ ਕਿੱਥੇ ਕਾਂਗੜਾ ਦੇ ਲੋਕ ਗੀਤ ਕਿੱਥੇ ਡੀ ਐੱਸ ਸੀ ਇਨ ਫਲੋਰੀਕਲਚਰ ਫਲਾਵਰਿੰਗ ਟਰੀਜ਼ ਆਫ ਇੰਡੀਆ ਕਿੱਥੇ ਆਈ ਸੀ ਐੱਸ ਦਿੱਲੀ ਦੇ ਕਮਿਸ਼ਨਰ ਹੋਣਾ ਆਪਣੇ ਰੀਸੈਟਲਮੈਂਟ ਕਮਿਸ਼ਨਰ ਚੰਡੀਗੜ੍ਹ ਪੀ ਏ ਯੂ ਮੇਰੀ ਇਸ ਸੋਚ ਉਨੀ ਮੈਂ ਨਹੀਂ ਕਹੂੰਗਾ ਮੈਂ ਉਹਨਾਂ ਦੇ ਮੁਕਾਬਲੇ ਮੇਰੀ ਸੋਚ ਹੈ ਬਹੁਤ ਪੱਖੀ ਕਿਉਂਕਿ ਸ਼ੁਰੂ 'ਚੋਂ ਰਿਸਰਚਰ ਹੈ ਜੀ ਡਾਕਟਰ ਪਰ ਉਹ ਕਿਸੇ ਹੱਦ ਤੱਕ ਸੋਚ ਤਾਂ ਸੁਧਾਰੀ ਜਾ ਸਕਦੀ ਹੈ ਜੇ ਰਿਸੋਰਸ ਆਏਗੇ ਆਈ ਜਾਣਗੇ ਨਹੀਂ ਪਰ ਡਾਕਟਰ ਸਾਹਿਬ ਜੋ ਤੁਸੀਂ ਆਪਣੀਆਂ ਪਲੈਨਿੰਗ ਇਹਦੇ ਬਾਰੇ ਦੱਸੀਆਂ ਜਾਂ ਜੋ ਕੰਮ ਚੱਲ ਰਿਹਾ ਇਹ ਵੀ ਸਮੇਂ ਦੇ ਅਨੁਸਾਰ ਬਹੁਤ ਵੱਡਾ ਕੰਮ ਹੈ ਕਿ ਅਸੀਂ ਲੋਕ ਗੀਤਾਂ ਦੇ ਸੰਗ੍ਰਹਿ ਯੂਨੀਵਰਸਿਟੀ ਇਕੱਠੇ ਕਰ ਰਹੀ ਹੈ ਜਾਂ ਸਾਡਾ ਜਿਹੜਾ ਅਜਾਇਬ ਘਰ ਹੈ ਉਹਨੂੰ ਤੁਸੀਂ ਹੋਰ ਪਸਾਰ ਰਹੇ ਹਾਂ ਔਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ ਤਰ੍ਹਾਂ ਦੀ ਯੂਨੀਵਰਸਿਟੀ ਹੈ ਹੀਰ ਵਾਰਸ ਸ਼ਾਹ ਜੇ ਅੰਗਰੇਜ਼ੀ ਦੇ ਵਿੱਚ ਛਪੀ ਆ ਡਾਕਟਰ ਓਮਕੌਰੀਦਾਤ ਸ਼ਰਮਾ ਨੂੰ ਪਤਾ ਇਹਨਾਂ ਦੇ ਵੇਲੇ ਸੰਤ ਸਿੰਘ ਸੇਖ ਹੋਰਾਂ ਨੇ ਤਾਂ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਛਾਪੀ ਆ ਸੋ ਮੈਂ ਇਹ ਉਮੀਦ ਕਰਦਾ ਡਾਕਟਰ ਸਾਹਿਬ ਕਿ ਤੁਹਾਡੀ ਅਗਵਾਈ ਦੇ ਵਿੱਚ ਇੱਥੇ ਸਾਹਿਤ ਸੱਭਿਆਚਾਰ ਹੋਰ ਮਤਲਬ ਪਸਰੇਗਾ ਸਾਡੇ ਵਿਦਿਆਰਥੀਆਂ ਦੇ ਵਿੱਚ ਵੀ ਔਰ ਸਾਡੇ ਅਧਿਆਪਕਾਂ ਦੇ ਵਿੱਚ ਵੀ ਇੱਕ ਡਾਕਟਰ ਸਾਹਿਬ ਅਸੀਂ ਤੁਹਾਡੇ ਜਲੰਧਰ ਦੂਰਦਰਸ਼ਨ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਤੁਸੀਂ ਵਕਤ ਕੱਢਿਆ ਔਰ ਦੋਸਤੋ ਤੁਹਾਡੇ ਵੀ ਔਰ ਡਾਕਟਰ ਸਾਹਿਬ ਦੇ ਰੂਬਰੂ ਤੋਂ ਇੱਕ ਗੱਲ ਪੱਲੇ ਬੰਨ ਕੇ ਜਾਇਓ ਵਿਦਿਆਰਥੀ ਇੱਥੇ ਬੈਠੇ ਕਿ ਜ਼ਿੰਦਗੀ ਵਿੱਚ ਸਖਤ ਮਿਹਨਤ ਇਮਾਨਦਾਰੀ ਅਤੇ ਲਗਨ ਇਹ ਤੁਹਾਡੀ ਸਫਲਤਾ ਦਾ ਹਮੇਸ਼ਾ ਰਾਜ ਰਹੇਗਾ ਸੋ ਇਹਨਾਂ ਸ਼ਬਦਾਂ ਨਾਲ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ